एक ओंकार सतनाम कर्ता पुरुष निरपहो निर्वैर अकाल मूरत अजूनी सैभं गुर प्रसाद जप सच जुगाद सच है भी सच नानक होसी भी सच एक अद्वितीय गुरु नानक देवा ओंकार गुर अंगद पेवा सतनाम गुर अमर प्यारे करता राम दास गुरबारी पुरख श्री अर्जन सुखदानी निरपौ हर गोविंद गुणकानी निर्वैर गुरु है श्री हर राय अकाल मूर्त हर कृष्ण त्याय अजूनी तेग बहादुर राई सै भं गुर दशमेश सहाई गुर प्रसाद ग्रंथ गुर ज्ञाना वाहि गुरु बंदन भगवाना तुमरी महिमा अपरि अपारा जां का लहो न किन्हूं पारा देव देव राजन के राजा दीन दयाल गरीब निवाज कहां बुद्ध प्रभु तुच्छ हमारी वर्ण सके महिमा जो तिहारी हम ना सकत कर सिफत तुम्हारी आप ले हो तुम कथा सुधारी ज्यों बुलाव है त्यों बोल है स्वामी कुदरत कवन हमारी साध संग नानक जस गायो जो प्रभु की अत प्यारी वाहिगुरु जी का खालसा वाहिगुरु जी की फतेह। परम सत्कारयोग गुरु साहिब जी दी साजी निवाजी गुरु स्वरूप गुरु खालसा सतसंग जी आप सरबत माई भाई नेड़े अथवा दूर तो अपने निवास स्थानां नूं छड़ के गुरु साहिब जी दे पावन पवित्र चरण परसन वास्ते गुरु घर पहुंचे हो गुरु नानक दे ग्यारहवें स्वरूप श्री गुरु ग्रंथ साहिब जी महाराज शब्द गुरु दे पावन सिद्धांत नूं हिरदे च वसा के मनुखा शरीर की सफलता प्राप्त करन लई सुखैन मार्ग जो है वह सत्संगत है। आप जी सत्संगत दे च पहुंचे हो जिन्हां चरणां नाल चल के आए हो चरण सफले ने चरण चलो मार्ग गोबिंद मिटै पाप जपी हर दिन जेडे कदम सत्संगत बल वधदे हन उहदे नाल जन्मां जन्मांतरां दे जीव दे जाने अनजान कीते हुए पाप मिटदे हन पुन पैदा हुंदे ने पुन जन्म लेंदे न ते पाप जिहड़े न ओह खत्म हुंदे नेत्र सफले होए कन्न सफले हो रहे हन इन्हां
ਗਿਆਨ ਇੰਦਰੀਆਂ ਦੁਆਰਾ ਮਿਥਿਆ ਗਿਆਨ ਤਾਂ ਬਹੁਤ ਪ੍ਰਾਪਤ ਕਰਦਾ ਜੀਵ, ਸੱਤ ਦਾ ਗਿਆਨ ਪ੍ਰਾਪਤ ਕਰਨ ਵਾਸਤੇ ਇਹਦੇ ਅੰਦਰ ਜਾਂ ਇੱਛਾ ਨਹੀਂ ਪੈਦਾ ਹੋਈ ਅਜੇ, ਜਾਂ ਇਹਨੂੰ ਕਿਤੇ ਸਮਾਂ ਨਹੀਂ ਮਿਲਿਆ। ਬਹੁਤਾਤਰ ਮਿਥਿਆ ਗਿਆਨ ਦੇ ਮਗਰ ਸੰਸਾਰ ਲੱਗਿਆ ਹੋਇਆ ਹੈ। ਜਿਨ੍ਹਾਂ ਪਦਾਰਥਾਂ ਨੇ ਰਹਿਣਾ ਨਹੀਂ, ਨਾਸ਼ਵਾਨ ਹਨ, ਉਹਨਾਂ ਦੀ ਖੋਜ ਵਿੱਚ ਲੱਗਿਆ ਹੋਇਆ। ਧਰਤੀ ਦੀ ਖੋਜ ਹੈ, ਆਕਾਸ਼ ਦੀ ਖੋਜ ਹੈ, ਬੜੇ ਬੜੇ ਗਿਆਨੀ ਲੱਗੇ ਹੋਏ ਨੇ, ਜਿਹੜੇ ਵਿਗਿਆਨੀ ਨੇ। ਗ੍ਰਹਿ ਨਛੱਤਰਾਂ ਦੀ, ਤਾਰਿਆਂ ਦੀ ਖੋਜ ਹੈ, ਪਰ ਸਭ ਕੁਛ ਨਾਸ਼ ਹੋ ਜਾਣ ਵਾਲੇ ਪਦਾਰਥਾਂ ਦੀ ਖੋਜ ਹੈ। ਗੁਰੂ ਸਾਹਿਬ ਜੀ ਦਾ ਦਰਗਾਹੀ ਅੰਮ੍ਰਿਤ ਬਚਨ ਹੈ ਕਿ ਦ੍ਰਿਸ਼ਟ ਮਾਨ ਹੈ ਸਗਲ ਮਥੇ ਨਾ, ਜੋ ਦ੍ਰਿਸ਼ਟੀ ਆ ਰਿਹਾ ਸਭ ਕੁਛ ਮਿਥਿਆ ਹੈ। ਜਿਹੜੀ ਵਸਤੂ ਮਿਥਿਆ ਹੈ ਉਹਦਾ ਗਿਆਨ ਸੱਤ ਕਿਵੇਂ ਹੋ ਸਕਦਾ? ਮਿਥਿਆ ਵਸਤੂ ਦਾ ਗਿਆਨ ਵੀ ਮਿਥਿਆ ਹੀ ਹੈ। ਸੰਸਾਰ ਦਾ ਗਿਆਨ ਮਿਥਿਆ ਗਿਆਨ ਹੈ। ਇਸ ਵਾਸਤੇ ਸੱਤ ਨਿਰਤ ਬੂਝਿਆ ਜੇ ਕੋਈ, ਸੱਤ ਔਰ ਅਸੱਤ ਦਾ ਨਿਰਣਾ ਕੇਵਲ ਮਨੁੱਖਾ ਸਰੀਰ ਵਿੱਚ ਹੋ ਸਕਦਾ, ਹੋਰ ਕਿਤੇ ਵੀ ਨਹੀਂ ਹੋ ਸਕਦਾ। ਸੱਤ ਅਸੱਤ ਦੇ ਵਿਚਾਰ ਦਾ ਅਵਸਰ 84 ਲੱਖ ਜੂਨਾਂ ਚ ਸਿਰਫ ਕੇਵਲ ਮਨੁੱਖ ਸਰੀਰ ਨੂੰ ਹੈ, ਇਹ ਅਧਿਕਾਰ ਹੀ ਨਹੀਂ ਕਿਸੇ ਹੋਰ ਜੂਨ ਵਿੱਚ। ਸੋ ਇਸ ਵਾਸਤੇ ਦੇਖੋ, ਇੱਕ ਬਾਤ ਬੜੀ ਸਪਸ਼ਟ ਹੈ ਕਿ ਮਨੁੱਖਾ ਸਰੀਰ ਵਾਰ ਵਾਰ ਸਾਨੂੰ ਮਿਲਣ ਵਾਲੀ ਵਸਤੂ ਨਹੀਂ ਹੈ। ਜਨਮਾਂ ਜਨਮਾਤਰਾਂ ਦੇ ਪੁੰਨ ਇਕੱਠੇ ਹੋਣ ਤੋਂ ਬਾਅਦ ਸਾਨੂੰ ਮਨੁੱਖਾ ਸਰੀਰ ਮਿਲਿਆ। ਫਿਰ ਮਨੁੱਖਾ ਸਰੀਰ ਦੇ ਜੇ ਇਸਨੂੰ ਥੋੜੀ ਜਿਹੀ ਵੀ ਵਿਚਾਰ ਦ੍ਰਿਸ਼ਟੀ ਨਾਲ ਵੇਖੀਏ ਤਾਂ ਜਿੰਨੀ ਵੀ ਮਨੁੱਖ ਕੋਲ ਜ਼ਿੰਦਗੀ ਹੈ ਉਹਦਾ ਅੱਧਾ ਹਿੱਸਾ ਰਾਤਾਂ ਨੇ ਖਤਮ ਕਰ ਦੇਣਾ, ਅੱਧੀ ਜ਼ਿੰਦਗੀ ਰਾਤਾਂ ਵਿੱਚ ਵੰਡੀ ਗਈ ਸਾਡੀ, ਅੱਧੀ ਜ਼ਿੰਦਗੀ ਸਾਡੀ ਸਰੀਰ ਦੇ ਆਰਾਮ ਨੇ, ਨੀਂਦ ਨੇ, ਉਹ ਸੰਸਾਰ ਤੋਂ ਵੀ ਤੋੜੀ ਹੋਈ ਹੈ। ਉਹਦੇ ਵਿੱਚ ਸੰਸਾਰ ਦਾ ਵੀ ਕੋਈ ਕੰਮ ਨਹੀਂ ਹੈ, ਔਰ ਉਹਦੇ ਵਿੱਚ ਨਾ ਸਿਮਰਨ ਹੈ, ਨਾ ਸਤਸੰਗਤ ਹੈ, ਨਾ ਕੋਈ ਪੁੰਨ ਕਰਮ ਹੈ, ਕੇਵਲ ਸਰੀਰ ਨੂੰ ਆਰਾਮ ਹੈ, ਦਿਮਾਗ ਨੂੰ ਆਰਾਮ ਹੈ। ਹੈ ਇਹ ਵੀ ਬੜਾ ਜ਼ਰੂਰੀ, ਇਹ ਨਹੀਂ ਵੀ ਸੋਣਾ ਨਹੀਂ ਹੈ। ਦਿਮਾਗ ਦੇ ਸੰਤੁਲਨ ਨੂੰ ਠੀਕ ਰੱਖਣ ਵਾਸਤੇ, ਜਿਵੇਂ ਸਰੀਰ ਨੂੰ ਠੀਕ ਰੱਖਣ ਵਾਸਤੇ ਖੁਰਾਕ ਜ਼ਰੂਰੀ ਹੈ, ਸੋਣਾ ਵੀ ਸਰੀਰ ਲਈ ਜ਼ਰੂਰੀ ਹੈ। ਪਰ ਥੋੜ੍ਹਾ ਜਿਹਾ ਵਿਚਾਰੀਏ, ਖਾਤ ਪੀਤ ਖੇਲਤ ਹਸਤ ਭਰਮੇ ਜਨਮ ਅਨੇਕ, ਖਾਣਾ ਪੀਣਾ ਸੌਣਾ ਹੱਸਣਾ ਇਹ ਤਾਂ ਸਭ ਕੁਝ ਯਾਦ ਹੈ, ਵਿਸਰ ਗਿਆ ਹੈ ਮਰਨਾ। ਅੱਧੀ ਜ਼ਿੰਦਗੀ ਸਾਡੀ ਨੀਂਦ ਨੇ ਖਤਮ ਕਰ ਦਿੱਤੀ, ਤੇ ਜਿਹੜੀ ਬਾਕੀ ਦੀ ਜ਼ਿੰਦਗੀ ਹੈ ਉਹਦੇ ਵਿੱਚ ਕੁਝ ਹਿੱਸਾ ਬਾਲਪਨ ਦਾ ਹੈ, ਜਿਹਦੇ ਵਿੱਚ ਬੱਚੇ ਨੂੰ ਕੋਈ ਬੋਧ ਨਹੀਂ ਹੈ, ਉਹਦੇ ਚ ਕੋਈ ਸਤਕਰਮ ਕਰਨ ਦੀ ਤਾਂ ਗੁੰਜਾਇਸ਼ ਹੀ ਨਹੀਂ। ਉਹਦਾ ਸਰੀਰ ਵੀ ਮਾਤਾ ਪਿਤਾ ਦੇ ਸਾਰੇ ਪੜ ਰਿਹਾ, ਤੇ ਫਿਰ ਬਾਲਪਨ ਅਗਿਆਨਾ ਅਗਿਆਨ ਦੇ ਵਿੱਚ ਲੰਘ ਰਹੇ, ਅਗਿਆਤ ਅਵਸਥਾ ਹੈ ਜਿਹਦੇ ਚ ਕੁਛ ਸਤਕਰਮ ਕਰਨ ਨੂੰ ਹੈ ਨਹੀਂ। ਕੋਈ ਨਿਤਰਿਆ ਧਰੂਮ ਪ੍ਰਹਲਾਦ ਵਰਗਾ, ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ ਵਰਗਾ, ਉਹ ਬਾਤ ਅਲੱਗ ਹੈ। ਫਿਰ ਜ਼ਿੰਦਗੀ ਦਾ ਇੱਕ ਹਿੱਸਾ ਜਿਹੜਾ ਪਿਛਲਾ ਪੜਾਅ ਹੈ, 60 ਵਰਿਆਂ ਤੋਂ ਬਾਅਦ ਬੁਢੇਪੇ ਦੇ ਆਉਣ ਦੀ ਗੱਲ ਗੁਰਬਾਣੀ ਚ 60 ਕੇ ਬੁਢੇਪਾ ਆਵੇ,
ਜਦੋਂ ਇੱਕ ਦਹਾਕਾ ਹੋਰ ਲੰਘ ਗਿਆ ਸੱਤਰ ਕਾ ਮਤ ਹੀ ਹੈ। ਜੇ ਸੌ ਵਰਿਆਂ ਦੀ ਜ਼ਿੰਦਗੀ ਮੰਨ ਲਈਏ ਤਾਂ ਜ਼ਿੰਦਗੀ ਦਾ ਪਿਛਲਾ ਹਿੱਸਾ ਹੈ ਜਿਹੜਾ ਬੱਚੇ ਦੀ ਤਰ੍ਹਾਂ ਇਹ ਵੀ ਕਿਸੇ ਦੇ ਸਹਾਰੇ ਕੱਟਣ ਦਾ। ਇਹ ਸਹਾਰਾ ਚੰਗਾ ਹੈ ਤਾਂ ਚੰਗੇ ਦਿਨ ਨਿਕਲ ਜਾਣਗੇ, ਜੇ ਸਹਾਰਾ ਚੰਗਾ ਨਹੀਂ ਤਾਂ ਦਿਨ ਚੰਗੇ ਨਹੀਂ ਨਿਕਲਦੇ। ਇਹ ਸਹਾਰਾ ਚੰਗੇ ਤੋਂ ਭਾਵ ਹੈ ਜੇ ਸੰਭਾਲਣ ਕਰਨ ਵਾਲੇ ਬੱਚੇ ਚੰਗੇ ਨੇ, ਸੇਵਕ ਚੰਗੇ ਨੇ, ਜੇ ਉਹ ਬਹਿੰਗਮੀ ਲੈਣ ਵਿੱਚ ਆ ਕੇ ਸੇਵਕ ਨੇ। ਨੀਂਦ, ਬਾਲਪਨ, ਬੁਢਾਪਾ, ਜ਼ਿੰਦਗੀ ਨੂੰ ਘਾਤ ਦੇਖੋ ਕਿੰਨੇ ਪਾਸੇ ਤੋਂ ਲੱਗਿਆ ਹੋਇਆ। ਜ਼ਿੰਦਗੀ ਨੂੰ ਖਤਮ ਕਰਨ ਵਾਲੀ ਨੀਂਦ, ਜ਼ਿੰਦਗੀ ਨੂੰ ਖਤਮ ਕਰਨ ਵਾਲਾ ਬਚਪਨ, ਜ਼ਿੰਦਗੀ ਨੂੰ ਖਤਮ ਕਰਨ ਵਾਲਾ ਬੁਢਾਪਾ, ਤੇ ਫਿਰ ਕਿਹੜੇ ਸਮੇਂ ਕਿਹੜੀ ਬਿਮਾਰੀ ਪੈਦਾ ਹੋ ਜਾਣੀ ਸਰੀਰ ਵਿੱਚ, ਇਹ ਵੀ ਕੋਈ ਗਰੰਟੀ ਨਹੀਂ। ਫਿਰ ਉਹ ਬਿਮਾਰੀ ਦੇ ਦਿਨ ਜਿਹੜੇ ਨੇ ਉਹ ਵੀ ਕੁਛ ਨਹੀਂ ਕਰਨ ਦਿੰਦੇ। ਜੇ ਜਵਾਨ ਅਵਸਥਾ ਹੈ, ਜਵਾਨ ਅਵਸਥਾ ਵਿੱਚ ਵਿਸ਼ੇ ਵਿਕਾਰ, ਖਾਣਾ ਪੀਣਾ ਠੀਕ ਨਾ ਆਉਣਾ, ਬਾਕੀ ਬਚਿਆ ਕੀ? ਜਿਸ ਮਕਸਦ ਲਈ ਸੰਸਾਰ ਵਿੱਚ ਆਏ ਉਹ ਬਚਿਆ ਕੀ ਸਾਡੇ ਕੋਲ? ਕੁਝ ਜ਼ਿੰਦਗੀ ਵਿਸ਼ੇ ਵਿਕਾਰਾਂ ਵਿੱਚ, ਜਵਾਨ ਅਵਸਥਾ ਵਿੱਚ ਹਨੇਰੀਆਂ ਨੇ ਇਸਦੀਆਂ, ਬਾਲਪਨ ਅਗਿਆਨ ਵਿੱਚ, ਬੁਢਾਪਾ ਬੇਬਸੀ ਵਿੱਚ, ਸਿਰ ਕੰਪਿਓ ਪਗ ਡਗਮਗਏ ਨੈਣ ਜੋਤ ਤੇ ਹੀਨ ਉਹਦੇ ਵਿੱਚ, ਨੈਣੋ ਨੀਲ ਬਹਿ ਤਨ ਕੀਨਾ ਭੈ ਕੇ ਦੁੱਧ ਬਾਂਦੀ, ਰੋਧਾ ਖੰਡ ਸ਼ਬਦ ਨਹੀਂ ਉਚਰਿਆ ਆਪ ਕਿਆ ਕਰੇ ਭਰਾ। ਫਿਰ ਇਹਦੇ ਵਿੱਚ ਵੱਡਾ ਹਿੱਸਾ ਸੰਸਾਰ ਦੇ ਵਿਵਹਾਰ ਵਿੱਚ ਹੈ। ਵਿਵਹਾਰ ਧਰਮ ਦੀ ਕਿਰਤ, ਗੁਰੂ ਦਾ ਹੁਕਮ ਹੈ ਵੀ ਇਹ ਕਰਨੀ ਹੈ, ਉਪਜੀਵਕਾ ਵਾਸਤੇ ਹੈ। ਸਰੀਰ ਨੂੰ ਠੀਕ ਰੱਖਣ ਵਾਸਤੇ ਪੰਛੀ ਵੀ ਚੋਗਾ ਚੁਗਣ ਜਾਂਦੇ ਹੈ, ਪਸ਼ੂ ਵੀ ਘਾਹ ਚਰਨ ਦੇ ਲਈ ਜਾਂਦੇ ਹੈ, ਤੇ ਪੇਟ ਭਰਨ ਦੇ ਲਈ ਮਨੁੱਖ ਨੂੰ ਵੀ ਕੁਛ ਨਾ ਕੁਛ ਕਰਨਾ ਪਏਗਾ। ਕੋਈ ਡਿਊਟੀ ਕਰੇ ਵਿਹਲਾ ਰਹਿ ਕੇ ਖਾਣਾ ਪਾਪ, ਡਿਊਟੀ ਕਰਨੀ ਇਹ ਸਰੀਰ ਦਾ ਕਰ, ਕੋਈ ਡਿਊਟੀ ਕਰੋ ਸਰੀਰ ਵਿਹਲਾ ਰਹੇ। ਪਰ ਸਾਰੀ ਜ਼ਿੰਦਗੀ ਕੇਵਲ ਉਸ ਸਰੀਰ ਦੀ ਪਾਲਣਾ ਕਰਦੇ ਰਹੇ ਜਿਹੜਾ ਮਿਥਿਆ ਹੈ, ਅਣਖ ਯਤਨ ਕਰ ਕਾਇਆ ਪਾਲੀ ਮਰਤੀ ਵਾਰ ਅਗਨ ਸੰਜਾਲੀ, ਪੱਲੇ ਕੀ ਪਿਆ? ਉਸ ਸਰੀਰ ਦੀ ਪਾਲਣ ਪੋਸ਼ਣ ਕੀਤੀ ਜਿਹੜਾ ਰਿਹਾ ਨਾ ਸਾਡੇ ਕੋਲ। ਜੀਵਾਤਮਾ ਰਿਹਾ, ਸਰੀਰ ਨਾ ਰਿਹਾ, ਜੀਵਾਤਮਾ ਰਿਹਾ, ਸੰਬੰਧੀ ਨਾ ਰਹੇ, ਘਰ ਨਹੀਂ ਰਿਹਾ, ਰਿਸ਼ਤੇਦਾਰ ਨਹੀਂ ਰਹੇ। ਇਸ ਕਰਕੇ ਇਹ ਮਿਥਿਆ ਗਿਆਨ ਨੇ, ਮਿਥਿਆ ਸੰਸਾਰ ਦੇ ਸੰਬੰਧੀਆਂ ਨੇ ਸਾਡਾ ਸੰਸਾਰ ਦੇ ਅੰਦਰ ਇੱਕ ਕਿਸਮ ਦਾ ਆਉਣਾ ਔਰ ਨਾ ਆਉਣਾ ਇੱਕ ਬਰਾਬਰ ਜਿਹਾ ਕਰ ਦਿੱਤਾ। ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਮਨਾਉਣ ਦਾ ਉਤਸਵ ਇਸ ਥਾਂ ਤੇ ਵੀ ਮਨਾਇਆ ਜਾ ਰਿਹਾ ਹੈ, ਹੋਰ ਥਾਵਾਂ ਤੇ ਵੀ ਮਨਾਇਆ ਜਾਣਾ ਹੈ। ਇਸ ਵਿਸ਼ੇ ਦੀ ਬਾਤ ਅਗਲੇ ਦਿਨਾਂ ਦੇ ਵਿੱਚ ਗੁਰੂ ਕਿਰਪਾ ਕਰੇ, ਜਿਹੜੀ ਗੱਲ ਕੱਲ ਆਰੰਭ ਹੋਈ ਸੀ ਆਪਾਂ ਉਹਨੂੰ ਥੋੜਾ ਜਿਹਾ ਅੱਗੇ ਹੋਰ ਤੋਰੀਏ। ਜ਼ਿੰਦਗੀ ਨੂੰ ਸਫਲ ਕਰਨ ਵਾਸਤੇ, ਸਤਸੰਗਤ ਵਿੱਚ ਕਾਮਯਾਬ ਹੋਣ ਵਾਸਤੇ, ਭਗਤੀ ਦੀ ਲਹਿਰ ਵਿੱਚ ਕਾਮਯਾਬ ਹੋਣ ਵਾਸਤੇ ਪੰਜ ਅਜਿਹੇ ਗੁਣ ਹਨ ਜਿਨ੍ਹਾਂ ਤੋਂ ਬਿਨਾਂ ਨਾ ਭਗਤੀ ਸਫਲੀ ਹੋਵੇ, ਨਾ ਸਤਸੰਗਤ ਕੀਤੀ ਸਫਲੀ ਹੋਵੇ। ਔਰ ਇਹ ਪੰਜ ਗੁਣ ਹਰ ਧਰਮੀ ਨੂੰ ਚਾਹੀਦੇ, ਭਾਵੇਂ ਉਹ ਮੁਸਲਿਮ ਹੈ, ਉਹਨੂੰ ਵੀ ਇਹ ਗੁਣ ਚਾਹੀਦੇ। ਉਹ ਤੋਂ ਬਿਨਾਂ ਉਹਦੀ ਇਬਾਦਤ ਵੀ ਖੁਦਾ ਦੀ ਕੀਤੀ ਕਿਸੇ ਲੇਖੇ ਨਹੀਂ। ਇਹ ਗੁਣ ਹਿੰਦੂ ਧਰਮ ਦੇ ਅੰਦਰ ਜੋ ਵੀਰ ਨੇ ਉਹਨਾਂ ਨੂੰ ਵੀ ਚਾਹੀਦੇ। ਜੈਨੀ ਹੈ, ਬੁੱਧੀ ਹੈ, ਪਾਰਸੀ, ਈਸਾਈ, ਮਿਸਾਈ, ਕੋਈ ਵੀ ਸਿੱਖ ਹੈ, ਸਭ ਨੂੰ ਚਾਹੀਦੇ ਹੋ। ਵਰਤੋਂ ਦੀ ਵਕਤ
ਉਹਨਾਂ ਗੁਣਾਂ ਨੂੰ ਚਾਹੀਦਾ ਸਭ ਨੂੰ ਹੈ, ਜਿਵੇਂ ਧਨ ਸਭ ਨੂੰ ਚਾਹੀਦਾ, ਪਰ ਵਰਤੋਂ ਕੁਵਰਤੋਂ ਦਾ ਫਰਕ ਹੁੰਦਾ। ਪਹਿਲਾ ਗੁਣ ਜਿਹਦੀ ਵਿਆਖਿਆ ਕੱਲ ਆਪ ਜੀ ਨੇ ਸੁਣੀ ਸੀ, ਉਹ ਸੀ ਸ਼ਰਧਾ। ਸ਼ਰਧਾ ਦਾ ਅਰਥ ਹੈ ਵਿਸ਼ਵਾਸ। ਕੱਲ ਆਪਣਾ ਕੱਲ ਦੀ ਵਿਚਾਰ ਦਾ ਕੇਂਦਰ ਬਿੰਦੂ ਕੇਵਲ ਇੱਕੋ ਹੀ ਸ਼ਬਦ ਸੀ, ਸ਼ਰਧਾ। ਸ਼ਰਧਾ ਇੱਕ ਧਨ ਹੈ। ਜਿੱਥੇ ਧਨ ਹੁੰਦਾ ਹੈ ਉੱਥੇ ਚੋਰੀ ਵੀ ਹੁੰਦੀ ਹੈ, ਜਿੱਥੇ ਧਨ ਹੁੰਦਾ ਹੈ ਉੱਥੇ ਹੀਰਾਫੇਰ ਵੀ ਹੋ ਜਾਂਦੀ ਹੈ, ਡਾਕਾ ਵੀ ਪੈਂਦਾ ਹੈ। ਧਨ ਨੂੰ ਲੁੱਟਣ ਵਾਲੇ ਉਹਨਾਂ ਦੀ ਧਨ ਤੇ ਨਿਗਾਹ ਹੁੰਦੀ ਹੈ। ਜੇ ਕਿਤੇ ਧਨ ਤੇ ਲੋਕਾਂ ਦੀ ਨਿਗਾਹ ਨਾ ਹੋਵੇ ਤਾਂ ਗੋਲਕ ਨੂੰ ਜਿੰਦਾ ਲਾਉਣ ਦੀ ਲੋੜ ਕੋਈ ਨੀ, ਕਿਉਂਕਿ ਤਾਂ ਗੁਰਦੁਆਰੇ ਦੇ ਪੈਸੇ ਨੇ। ਇਹਨੂੰ ਜਿੰਦਾ ਕਿਉਂ ਲਾਇਆ ਜਾਂਦਾ ਹੈ? ਲੋਕਾਂ ਨੂੰ ਪਤਾ ਵੀ ਇਹਦੇ ਵਿੱਚ ਪੈਸੇ, ਪਰ ਗੋਲਕਾਂ ਭੰਨੀਆਂ ਜਾਂਦੀਆਂ ਹਨ, ਗੋਲਕਾਂ ਤੋੜੀਆਂ ਜਾਂਦੀਆਂ ਹਨ, ਗੋਲਕਾਂ ਦੇ ਵਿੱਚੋਂ ਕਈ ਤਰੀਕਿਆਂ ਨਾਲ ਪੈਸੇ ਨਿਕਾਲੇ ਜਾਂਦੇ ਨੇ। ਇੱਧਰ ਬਾਹਰਲੇ ਮੁਲਕਾਂ ਦੇ ਵਿੱਚ ਜਿੰਨੇ ਬਾਕੀ ਦੇ ਸਾਧਨ ਸੌਖੇ ਨੇ, ਚੋਰਾਂ ਦੇ ਸਾਧਨ ਵੀ ਬੜੇ ਸੌਖੇ ਨੇ, ਫੜਨ ਵਾਲਿਆਂ ਦੇ ਵੀ ਸਾਧਨ ਸੌਖੇ। ਅਮਰੀਕਾ ਫੜਿਆ ਸੀ, ਉੱਥੇ ਇੱਕ ਕੈਮਰਾ ਲਾ ਕੇ ਉਹਨਾਂ 'ਚ ਤਾਂ ਕਿਹਾ ਹੀ ਨਹੀਂ ਕੁਛ, ਫਿਰ ਉਹਨੂੰ ਬਹਾ ਲਿਆ ਵੀ ਤੂੰ ਪੈਸੇ ਕੱਢਦਾ, ਕਹਿੰਦਾ ਨਹੀਂ। ਕਹਿੰਦੇ ਚਲੋ ਅਸੀਂ ਝੂਠ ਬੋਲ ਸਕਦੇ ਹਾਂ, ਪਰ ਕੈਮਰਾ ਤਾਂ ਨਹੀਂ ਝੂਠ ਬੋਲਦਾ, ਵੀ ਆਹ ਤੂੰ ਆਪ ਦੇਖ ਲਾ ਆਪਣੀ ਕਰਤੂਤ ਲਾ ਦਿੱਤਾ, ਫਿਰ ਮੰਨ ਗਿਆ। ਕਹਿਣ ਤੋਂ ਭਾਵ ਜਿੱਥੇ ਧਨ ਹੈ ਉੱਥੇ ਚੋਰੀ ਹੈ। ਸ਼ਰਧਾ ਵੀ ਇੱਕ ਧਨ ਹੈ, ਇਹਨੂੰ ਚੁਰਾਉਣ ਵਾਸਤੇ ਲੋਕ ਬਿਲਕੁਲ ਉਹੀ ਕੁਛ ਕਰਦੇ ਆ ਜਿਵੇਂ ਚਲਾਕੀ ਚੋਰ ਕਰਦਾ, ਉਸੇ ਤਰ੍ਹਾਂ ਸ਼ਰਧਾ ਨੂੰ ਲੁੱਟਣ ਵਾਸਤੇ ਗੁਰੂ ਗ੍ਰੰਥ ਸਾਹਿਬ ਤੋਂ ਤੋੜ ਕੇ ਸ਼ਰਧਾ ਨੂੰ ਆਪਣੇ ਨਾਲ ਜੋੜਨ ਵਾਸਤੇ ਇੱਥੇ ਵੀ ਵੰਚਕ ਕਿਰਿਆ ਜਿਹੜੀ ਚੱਲ ਰਹੀ ਹੈ। ਵੰਚਕ ਲੋਕ ਜਿਹੜੇ ਨੇ, ਠੱਗ ਲੋਕ, ਤੇ ਉਹ ਵੀ ਐਸਾ ਕੁਛ ਕਰ ਰਹੇ ਨੇ। ਸਿੱਖ ਦੀ ਸ਼ਰਧਾ ਕੇਵਲ ਗੁਰੂ ਵਾਸਤੇ ਜਾਂ ਸਤਸੰਗਤ ਵਾਸਤੇ ਹੈ, ਨਾਮ ਜਪਣ ਵਾਲਿਆਂ ਵਾਸਤੇ, ਸਿਮਰਨ ਕਰਨ ਵਾਲੇ, ਜਿਹੜੇ ਅਭਿਆਸ ਕਰਨ ਵਾਲੇ, ਜੋ ਕੁਛ ਗੁਰਬਾਣੀ ਕਹਿੰਦੀ ਹੈ ਅਸੀਂ ਉਹਦੇ ਤੇ ਅਮਲ ਕਰਨਾ। ਤੋ ਸ਼ਰਧਾ ਦੀ ਬਾਤ ਕੱਲ ਸੰਪੰਨ ਹੋ ਗਈ ਸੀ। ਦੂਸਰਾ ਗੁਣ ਕਿਹੜਾ ਹੈ? ਸ਼ਰਧਾ ਤੋਂ ਬਾਅਦ ਹੈ ਭਾਵਨਾ। ਭਾਵਨਾ ਜਿਹੜਾ ਪ੍ਰੇਮ ਵਾਚਕ ਸ਼ਬਦ ਹੈ, ਭਾਵ ਸ਼ਬਦ ਹੀ ਪ੍ਰੇਮ ਨੂੰ ਕਹਿੰਦੇ। ਗੁਰਬਾਣੀ ਦੇ ਵਿੱਚ ਭਾਉ ਤੇ ਭਾਉ ਦੋ ਸ਼ਬਦ ਆਉਂਦੇ ਨੇ। ਜੇ ਭੱਬੇ ਨੂੰ ਕੰਨਾ ਲੱਗਿਆ ਹੋਵੇ ਤਾਂ ਪ੍ਰੇਮ ਦਾ ਵਾਚਕ ਬਣ ਜਾਂਦਾ ਹੈ, ਜੇ ਭੱਬੇ ਨੂੰ ਕੰਨਾ ਨਾ ਹੋਵੇ ਤਾਂ ਡਰ ਦਾ ਵਾਚਕ ਬਣ ਜਾਂਦਾ ਹੈ। ਅੱਖਰ ਹੋਈ ਭਾਵਨਾ ਸ਼ਬਦ ਜਿਹੜਾ ਹੈ ਪ੍ਰੇਮ ਹੈ। ਔਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਜੋ ਭਾਵਨਾ ਤੋਂ ਰਹਿਤ ਹੈ, ਜਿਹੜੇ ਹਿਰਦੇ ਨੂੰ ਭਾਵਨਾ ਨਹੀਂ ਹੈ, ਉਹ ਪਰਮਾਤਮਾ ਨੂੰ ਪ੍ਰਾਪਤ ਨਹੀਂ ਕਰ ਸਕਦਾ। ਇਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਆਪਣੀ ਰਚਨਾ ਦੇ ਅੰਦਰ, ਆਪਣੀ ਸ੍ਰੀ ਮੁਖ ਬਾਣੀ ਦੇ ਅੰਦਰ ਮਹਾਰਾਜ ਸਾਹਿਬ ਜੀ ਨੇ ਪਾਵਨ ਵਚਨ ਉਚਾਰਨ ਕੀਤਾ, ਭਾਵਨਾ ਵਿਹੀਨ ਕੈਸੇ ਪਾਵੇ ਜਗਦੀਸ਼ ਕੌ। ਜਿਹਨੂੰ ਭਾਵਨਾ ਨਹੀਂ ਉਹ ਕਿਵੇਂ ਪਾਏਗਾ ਪਰਮਾਤਮਾ ਨੂੰ? ਭਾਵ ਨਹੀਂ ਪਾ ਸਕਦਾ। ਭਾਵੋ ਹੀ ਵਿਦਤੇ ਦੇਵਾ, ਭਾਵਨਾ ਰੱਬ ਨੂੰ ਪ੍ਰਗਟ ਕਰ ਲੈਂਦੀ, ਪ੍ਰਤੱਖ ਰੂਪ ਦੇ ਵਿੱਚ ਪ੍ਰਗਟ ਕਰ ਲੈਂਦੀ। ਭਾਵਨਾ ਦੇ ਵਸ ਹੋ ਕੇ ਚਰਨ ਸ਼ਰਨ ਗੁਰ ਏਕ ਪਿੰਡਾ ਜਾਏ ਚੱਲ ਸਤਿਗੁਰੂ ਕੋਟ ਪਿੰਡਾ ਅੱਗੇ ਹੋਏ ਲੈਂਦੇ, ਭਾਵਨਾ ਹੀ ਆਉਂਦੀ। ਇਹ ਵੀ ਬੜਮੁੱਲਾ ਗੁਣ ਹੈ, ਭਾਵਨਾ ਤੋਂ ਬਿਨਾਂ ਕੁਝ ਵੀ ਪ੍ਰਾਪਤ ਨਹੀਂ ਹੁੰਦਾ। ਇਸ ਕਰਕੇ ਇਸ ਘਰ ਦੇ ਵਿੱਚ ਆਉਣ ਵਾਲੇ ਨੂੰ ਜਿੱਥੇ ਸ਼ਰਧਾ ਚਾਹੀਦੀ ਹੈ, ਯਾਨੀ ਗੁਰੂ ਤੇ ਵਿਸ਼ਵਾਸ, ਜਿਹਨੂੰ ਵਿਸ਼ਵਾਸ ਹੈ, ਭਰੋਸਾ ਹੈ, ਜਾ ਕੇ ਮਨ ਗੁਰ ਕੀ ਪ੍ਰਤੀ ਇਸ ਜਾਂਦੇ ਆਵੇ ਹਰ ਪ੍ਰੇਮ ਜੀ ਨਾਮ ਉਹ ਵੀ ਚਿੰਤਨ ਕਰੇ। ਜਿਹਨੂੰ ਗੁਰੂ ਗ੍ਰੰਥ ਸਾਹਿਬ ਤੇ ਸ਼ਰਧਾ ਨਹੀਂ, ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਨਹੀਂ, ਉਹ ਕਿੰਤੂ ਵੀ ਕਰੇਗਾ ਗੁਰੂ ਗ੍ਰੰਥ ਸਾਹਿਬ ਤੇ। ਟੇਢੇ ਤਰੀਕਿਆਂ ਨਾਲ ਬਾਕੀ ਦੇ ਧਰਮਾਂ ਦੇ ਤਾਂ ਟੇਢੇ ਤਰੀਕਿਆਂ ਨਾਲ ਤਾਂ ਕਰਦੇ ਹੀ ਹੈ, ਪਰ ਕੁਛ ਤੇ ਤਰੀਕਿਆਂ ਦੇ ਨਾਲ ਵੀ ਕਰਦੇ। ਭਾਵਨਾ ਨੂੰ ਮੁਕੰਮਲ ਕਰਨ ਵਾਸਤੇ ਗੁਰੂ ਨੇ ਦਰਗਾਹੀ ਹੁਕਮ ਸੁਣਾ ਦਿੱਤਾ ਕਿ ਜਿਹੜੀ ਗੁਰਤਾ ਗੱਦੀ ਤੇ ਗੁਰੂ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਮੇਰੇ ਸਰੀਰ ਤੱਕ
इस गुरगद्दी दे उत्ते सवायमान हुंदे रहे, अज उस गुरता गद्दी दे उत्ते श्री गुरु ग्रंथ साहिब जी नूं सवायमान कर दिता। पर यह गुरु कदे देह नहीं बदलेगा, तुहानू दुबारे किसी होर गुरु की लोड़ नहीं पेगी। और इनू मनना ते पूजना किवें है, प्रगट मन प्रगट देह की तरह मनना है। मनन दे विच भावना दे विच कोई अंतरा नहीं होगा। गुरु का स्वरूप मन के मत्था टेकना और प्रगट मन के मत्था टेकना। प्रगट गुरां की देह के ये भावना बधाई। ते अज संसार दे शंका करन वाले बेलोड़ियां गल्लां करन वालियां ने ते इत्थे तक भी पहुंच कर ली है कि चौर करना जिहड़ा है कहिंदे इह गुरमत तों उलट है। इह कहा है एक अमेरिका दे विच जिहड़ा अपने आप नूं बहुत अकल वाला बंदा सी, गुरुद्वारे विच कहा उहने, इह वी नहीं कहीं बाहर कहा है। और साढ़े धर्म के बिच है वो, कोई यह नहीं है कि मुसलमान है जां कोई हिंदू है कोई दूजा तीजा, नहीं। प्रमाण की दिता कहिंदा पवन चवरो कर, जो महाराज ने कह दिता भी पौन चौर कर रही है, फिर कहिंदे ये तुसी चौर फड़ के क्यों लाई जांदे। किंतु करन वाले जिहड़े वो तो आप गए और हुण खोवे, आग लगाए मंदिर में सोवे, अपनी श्रद्धा खत्म होगी दूजे की खत्म करूंगा। इस करके ऐसे पुरशां दे कोलों बच के अपने जीवन नूं बचा के रखना, जिवें काले बर्तन तो बचा के रखना ना भी कि दाग ना लग जाए, इन्हां लोकां ते भी बच के रहना पए। गुरु साहब ने यह क्यों कह दिता भी बिन साधु जो जीवन ते तो विरथा है। सिमरन करन वाला सिमरन की बात करे, सिमरन करन वाले की वडियाई है जां सिमरन की वडियाई है, रब की है जां रब दे प्यारे दी। गुरु ग्रंथ साहिब इस करके श्रद्धा भावना, तीसरे नंबर ते निर्वाणता। निर्वाणता कहिंदे ने निरहंकारता, हंकार तो रहित जीवन। ये बहुत वैसे औखी बात है, हंकार जिहड़ा है इहदा एक जीव ते प्रभाव ऐसा है कि आयो लगता भी हंकार ने जीव नूं काबू कीता होया, जीव दे इह काबू नहीं आ रहा। जब कुछ पावे तब गर्व करता है, जदों कुछ मिले उदो ही हंकार करता है। ते महाराज साहिब जी ने निर्माणता का जीवन देने वास्ते कहिंदे जिसके अंतर राज अभिमान सो नरक पाती हो विश्वान, जो जाने मैं जोवन बंक सो बिस्ता का जन्म, आप उसको कर्ममंद कहावे, जन्म मरे वो जोन परमावे, तन भूम का जो करे गुमान सो मूर्ख अंधा अज्ञान। हुण अखीर च रिजल्ट की कर दे, कर कृपा जिसके हिरदे गरीबी वसावे, गरीबी का अर्थ है निमरता। नानक इहा मुक्त आगे सुख पावे, जेड़ा हंकारी है हंकारियां नूं दुख भोगे तड़े कर कर्म करे। श्रद्धा भावना निर्माणता जिहड़ी निरहंकारता, ना अपने सुंदर शरीर का माण करना, ना उच्चे खानदान का, ना उच्चे अहुदे का, ना रुपए पैसे का, ना अपने परिवार का, पुत्रां धीआं का, किसी तरह का भी कोई अहंकार जिहड़ा है साढ़े साथ ना आवे। जे साथ को रहिंदा है तां उहनूं कह देणा भी आ संगत दे जोड़ियां दे विच रह तूं इत्थे, मैं हुण निरहंकार हो के गुरु नानक दे घर जाणा अंदर। गुरु नानक को घर है सद नीवा। श्रद्धा भावना निर्माणता जणी इह गुण ऐसा है जिथे धरती का तल नीवे उत्थे पानी अपने आप आ जांदा है, जिथे धरती उच्ची है उत्थे बन्न के भी लजाइए पानी चढ़दा नहीं। नीवे हिरदे विच सिमरन अपने आप चलना शुरू हो जाता है, हंकारी दे हिरदे विच यतन करिया भी नहीं चलता। श्रद्धा भावना निर्माणता। चौथे है सावधानता। सावधानता जिहड़ा इह दो तरह की है,
ਇੱਕ ਤਾਂ ਸਾਵਧਾਨ ਰਹਿਣਾ ਸਰੀਰ ਕਰਕੇ ਵੀ ਆਲਸ ਤੋਂ ਰਹਿਤ ਹੋਵੇ ਸਰੀਰ ਜਦੋਂ ਸਤਸੰਗ ਵਿੱਚ ਬੈਠਣਾ। ਸਾਵਧਾਨ ਜੋ ਵਿਚਾਰ ਚੱਲਦੀ ਹੈ ਸਰੀਰ ਨੂੰ ਆਲਸ ਨਾ ਆਵੇ। ਇਹ ਵੀ ਸਾਵਧਾਨ ਰਹਿਣਾ ਕਿ ਜੋ ਵਿਚਾਰ ਚੱਲਦੀ ਹੈ ਪੂਰਾ ਪੂਰਾ ਧਿਆਨ ਉਹਦੇ ਵਿੱਚ ਹੋਣਾ ਚਾਹੀਦਾ। ਪੰਜਵੀਂ ਮਨ ਦੀ ਇਕਾਗਰ, ਇਹ ਪੰਜ ਗੁਣਾਂ ਦੇ ਨਾਲ ਸਾਡਾ ਸਤਸੰਗਤ ਦੇ ਵਿੱਚ ਆਉਣਾ ਸਫਲਾ ਹੁੰਦਾ ਹੈ। ਇਹ ਹੈ ਸਤਸੰਗਤ ਦੇ ਵਿੱਚ ਪ੍ਰਵੇਸ਼ ਕਰਨ ਵਾਲੇ ਵਾਸਤੇ, ਜਿਵੇਂ ਐਡਮਿਸ਼ਨ ਦੇ ਕੁਛ ਸਕੂਲਾਂ ਦੇ ਆਪਣੇ ਕੁਛ ਨਿਯਮ, ਤੇ ਇਸੇ ਤਰ੍ਹਾਂ ਗੁਰੂ ਨਾਨਕ ਦੇ ਘਰ ਦੇ ਦਾਖਲੇ ਦੀ ਵੀ ਜਿਹੜੀ ਬਾਤ ਹੈ ਉਹਦੇ ਵਿੱਚ ਇਹ ਕੁਛ ਗੁਣ, ਜਿਨ੍ਹਾਂ ਗੁਣਾਂ ਦੁਆਰਾ ਹੀ ਅਸੀਂ ਇੱਥੇ ਦਾਖਲ ਹੋ ਸਕਦੇ ਹਾਂ। ਸਰੀਰ ਦਾ ਆ ਜਾਣਾ ਇਹ ਕੋਈ ਦਾਖਲ ਹੋਣਾ ਨਹੀਂ ਹੈ। ਸਾਂਝ ਕਿਰੀਆ ਗੁਣੇ ਕੇਰੀ, ਚੜ ਆ ਗੁਣ ਚੱਲੀ ਹੈ। ਉਸ ਤੋਂ ਬਾਅਦ ਹੈ ਫਿਰ ਸਤਸੰਗਤ ਦੀ ਬਾਤ। ਸਤਸੰਗਤ ਦੀ ਪਰਿਭਾਸ਼ਾ ਕੀ ਹੈ, ਸਤਸੰਗਤ ਦੀ ਕਿਸਮ ਕੀ ਹੈ, ਇਹ ਸਭ ਕੁਛ ਗੁਰਬਾਣੀ ਦੇ ਅੰਦਰ ਹੈ। ਗੁਰਬਾਣੀ ਦਾ ਸੰਪੂਰਨਤਾ ਦਿਵਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਔਰ ਪਹਿਲਾ ਪ੍ਰਕਾਸ਼ ਜਿਹੜਾ ਇਤਿਹਾਸ ਦੇ ਮੁਤਾਬਕ ਉਹ ਦਿਹਾੜਾ ਭਾਵੇਂ ਲੰਘ ਚੁੱਕਾ ਹੈ, ਮਨਾਉਣ ਦੀ ਕੋਈ ਮਰਾਹੀ ਜਦੋਂ ਮਰਜ਼ੀ ਮਨਾ ਸਕਦੇ, ਪਾਬੰਦੀ ਕੋਈ ਨਹੀਂ। 1661 ਬਿਕਰਮੀ ਸੰਮਤ ਭਾਦਰੋਂ ਸੁਦੀ ਏਕਮ ਦਾ ਦਿਹਾੜਾ ਜਿਹੜਾ ਥਾਂ ਥਾਂ ਇਤਿਹਾਸਾਂ ਦੇ ਵਿੱਚ, ਇੱਕ ਥਾਂ ਨਹੀਂ ਸੈਂਕੜੇ ਥਾਂ ਤੇ ਤੁਹਾਨੂੰ ਭਾਦਰੋਂ ਸੁਦੀ ਏਕਮ ਲਿਖੀ ਹੋਈ ਮਿਲੇਗੀ। ਬਾਕੀ ਜਦੋਂ ਵੀ ਕੋਈ ਕਿਤੇ ਇਕੱਤਰ ਹੋ ਸਕਦਾ, ਐਤਵਾਰ ਵਾਲਾ ਦਿਨ ਰੱਖ ਲਿਆ, ਛੁੱਟੀ ਦਾ ਦਿਨ ਰੱਖ ਲਿਆ, ਜਾਂ ਕੋਈ ਹੋਰ ਦਿਨ ਰੱਖਿਆ, ਉਹ ਇੱਕ ਬਾਤ ਵੱਖਰੀ ਹੈ। ਪਹਿਲੇ ਪ੍ਰਕਾਸ਼ ਨੂੰ ਸਮਰਪਿਤ ਇਹ ਜਿਹੜਾ ਇੱਥੇ ਦਾ ਪ੍ਰੋਗਰਾਮ ਹੈ ਇਸ ਹਫ਼ਤੇ ਦਾ, ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਨੂੰ ਸਮਰਪਿਤ ਹੈ। ਜਿੱਥੇ ਤੱਕ ਪ੍ਰਕਾਸ਼ ਦੀ ਗੱਲ ਹੈ, ਚਾਨਣੇ ਦੀ ਹਰ ਥਾਂ ਤੇ ਲੋੜ ਪੈਂਦੀ ਹੈ। ਕੇਵਲ ਉੱਥੇ ਲੋੜ ਨਹੀਂ ਜਿੱਥੇ ਬੰਦੇ ਨੇ ਸੌਣਾ ਹੈ, ਜਾਗਦੇ ਬੰਦੇ ਨੂੰ ਹਰ ਥਾਂ ਤੇ ਲੋੜ ਹੈ। ਹੁਣ ਆਪਣੇ ਅੰਦਰ ਝਾਤੀ ਮਾਰ ਕੇ ਦੇਖੋ ਵੀ ਤੁਹਾਨੂੰ ਚਾਨਣੇ ਦੀ ਲੋੜ ਜਿਹੜੀ ਹੈ ਕਿਸ ਕਮਰੇ ਦੇ ਵਿੱਚ ਹੈ। ਜਿਹੜੇ ਕਮਰੇ ਦੇ ਵਿੱਚ ਤੁਸੀਂ ਬੈਠੇ ਹੋ ਉੱਥੇ ਵੀ ਚਾਨਣੇ ਦੀ ਲੋੜ ਹੈ। ਰਸੋਈ ਦੇ ਵਿੱਚ ਨਹੀਂ ਲੋੜ, ਜੇ ਰਸੋਈ ਦੇ ਵਿੱਚ ਚਾਨਣਾ ਹੋਵੇ ਤੇ ਬਣੂਗੀ। ਬਾਥਰੂਮ ਦੇ ਵਿੱਚ ਨਹੀਂ ਚਾਨਣੇ ਦੀ ਲੋੜ, ਉੱਥੇ ਵੀ ਚਾਨਣੇ ਦੀ ਲੋੜ ਹੈ। ਪ੍ਰਕਿਰਤੀ ਦੇ ਅੰਦਰ ਜਿਹੜਾ ਚਾਨਣਾ ਹੈ, ਪ੍ਰਕਿਰਤੀ ਦੇ ਅੰਦਰ ਜਿਹੜਾ ਅੰਧਕਾਰ ਹੈ, ਇਹਦੇ ਚ ਜੀਵ ਕਿੰਨਾ ਦੁਖੀ ਹੋ ਜਾਂਦਾ ਹੈ। ਜੇ ਕੁਝ ਆਪਣੇ ਯਤਨ ਨਾਲ ਇਹਨੇ ਚਾਨਣਾ ਕਰਕੇ, ਉਹ ਇੱਕ ਡੰਗਟ ਪਾਉਣ ਵਾਲੀ ਗੱਲ ਹੈ। ਜਿਹੜਾ ਚਾਨਣਾ ਮਨੁੱਖ ਨੇ ਕੀਤਾ ਉਹਦੀ ਕੋਈ ਹੱਦ ਹੈ, ਕਿੱਥੇ ਕਿੱਥੇ ਕਰੂਗਾ। ਉਸ ਤੋਂ ਅੱਗੇ ਫੇਰ ਅੰਧੇਰਾ ਹੈ। ਅੰਧਕਾਰ ਸੋ ਕਵੇ ਨਾ ਸੋਈਆ, ਰਾਜਾ ਰੰਗ ਦੋ ਮਿਲ ਰੋਈ। ਪ੍ਰਕਾਸ਼ ਦੀ ਹਰ ਥਾਂ ਤੇ ਲੋੜ ਹੈ। ਇਸੇ ਤਰ੍ਹਾਂ ਗੁਰਬਾਣੀ ਦਾ ਕੇਵਲ ਪ੍ਰਕਾਸ਼ ਦਿਹਾੜਾ ਮਨਾ ਲੈਣਾ ਕਾਫੀ ਨਹੀਂ ਹੈ। ਗੁਰਬਾਣੀ ਦੇ ਪ੍ਰਕਾਸ਼ ਤੋਂ ਆਪਣੇ ਅੰਦਰ ਪ੍ਰਕਾਸ਼ ਲੈਣਾ ਉਹਦੇ ਵਾਸਤੇ ਯਤਨ ਹੈ। ਜਿਵੇਂ ਹਰ ਥਾਂ ਤੇ ਚਾਨਣੇ ਦੀ ਲੋੜ ਹੈ, ਮਨੁੱਖ ਦੇ ਹਰ ਕਰਤਵ ਤੇ ਗੁਰਬਾਣੀ ਦੇ ਚਾਨਣੇ ਦੀ ਲੋੜ ਹੈ। ਗੁਰਬਾਣੀ ਇਸ ਜਗ ਮਹਿ ਚਾਨਣ, ਜਿੱਥੇ ਗੁਰਬਾਣੀ ਦੀ ਸਹਾਇਤਾ ਨਹੀਂ ਉੱਥੇ ਅੰਧਕਾਰ ਹੈ। ਭਗਤੀ ਕਰਨ ਵਾਸਤੇ ਚਾਨਣਾ ਚਾਹੀਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਦਾਨ ਕਰਨ ਵਾਸਤੇ ਚਾਨਣਾ ਚਾਹੀਦਾ। ਅੰਧਕਾਰ ਵਿੱਚ ਦਾਨ ਕਰੋਗੇ ਖੋਇਆ ਜਾਏਗਾ, ਇਹਦੇ ਲਈ ਚਾਨਣਾ ਚਾਹੀਦਾ। ਹਰ ਕਰਤਵ ਜਿਹੜਾ ਉਹ ਚਾਨਣੇ ਵਿੱਚ ਹੋਣਾ ਚਾਹੀਦਾ ਸਾਡਾ, ਜਿਹੜੀ ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਹੋਣਾ ਚਾਹੀਦਾ। ਸਤਸੰਗਤ ਕਰਨੀ ਹੈ ਗੁਰਬਾਣੀ ਦੇ ਚਾਨਣੇ ਵਿੱਚ ਕਰਨੀ ਹੈ।
अग्ञानता दे अंधकार विच नहीं, अग्ञान दे अंधकार च भी कुछ लोकां दे इकट्ठ हो रहे और उन्हां नूं भी सतसंग दा नाम दिता जा रहा है। सतसंगत की एक परिभाषा है, सतसंगत के कुछ माने ने, सतसंगत की गल भाई गुरदास ने की है और इहदियां किस्मां गुरबाणी दे विचों प्राप्त होणगी। सतसंगत दा धनक है, धन तन सतसंगत जित हर रस पाया मेरे जन नानक नाम प्रकाश। धन तन जो सतगुर सरण संगत नहीं आए त्रिग जीवे त्रिग जी वास, उन्होंने वास्ते त्रिकार के है। गुरु नानक साहब महाराज सच्चे पातशाह जी इतिहास की साखी संत बाबा ईश्वर सिंह जी राड़ा साहब वाले ने जिंदगी च बहुत सारे थावां ते सुनाई, इतिहास के पन्नियां ते लिखी हुई। ते हुण तां कुछ प्रचारक कोलों साखियां भी बनाउण लगे, महापुरश ऐसा नहीं सी करदे, जो कुछ इतिहास लिखिया उह ही सुनाउणा है। ते हुण तां साखियां हैरान करन वालियां कोलों बनाउण लगे, देर ही नहीं लाउंदे, कोई भय नहीं, किसी का डर नहीं। कारण की है भी अनुभव दे विच ज्ञान की बात तो कोई है नहीं, इस करके फिर कल्पना साखियां दी चल पैंदी है। अपनी मर्जी अनुसार ही इतिहास नूं तरोड़ा मरोड़ना शुरू कर दिता है अज दे मनुख ने, पर जो कुछ इतिहास विच जिहदा सबूत मिले उही गल कहणी बणदी है। गुरु नानक साहिब महाराज जिन्हां ने चार उदासियां धारण कीतियां, चार उदासियां विच किन्ने लोकां नूं तारिया कोई हिसाब किताब नहीं है। तारे गणे जात हैं, कहिंदे साइंस दा युग है, तारे तां गिणे जा सकदे ने, है तां इह भी कम कठिन, पर जे कोई दावा करे भी हां तारे गिणे जा सकदे ने इहदे तां विश्वास कर लिओ, पर जे कोई गुरु नानक दे तारिआं दी जिहड़ी भगजल तों तार दित्ते नूं उहदी गिणती करनी चाहे इह बात असंभव है, संभव नहीं है। तारे गिणे जात है, तारे ना गिनाते, जिहड़े गुरु नानक ने तार दित्ते कहिंदे उहनां दी कोई गिणती नहीं हो सकदी। कल तारन गुरु नानक आया, उन्हां दी रसना तो बाणी प्रभ हुई ना, जिहदा प्रकाश मना रहे ओ गुरु नानक साहिब गूढ़े जंगल दे विच बैठे सन ते हजूर ने भाई मरदाने नूं कहा, मरदाने आ रवाब सुर कर साईं दे नाल जुड़न वास्ते कीर्तन की लोड़ है। मरदाने ने रवाब सुर कीती, कदे कदे पुछ लैंदा सी कि बाबा इत्थे कोई सुनने वाला तो है नहीं, किनू सुनावांगे कीर्तन। गुरु नानक ने जदों भी कीर्तन कीता किसे नू सुनाउण वास्ते तो कीते ही नहीं जिंदगी च, वो तो जद भी कीर्तन सुनाउंदे सी अपने आप नू सुनाउंदे सी, अपने निरंकार नू हाजिर मन के करदे सी, रस लैण वास्ते करदे सी। इस कीर्तन दे विच कुछ आनंद वखरा हुंदा है, जिहड़ा किसी नूं सुनाउण वास्ते होवे उहदे विच अंदर कुछ ऐसी वासना जिहड़ी रुकी है भी मैं दूए नूं खुश कर रहा, दूजे नूं सुना रहा, यह संस्कार हुंदा है। इहदे च दुआपण है, उहदे च दुआपण नहीं, उस कीर्तन च उहदे च इकल्लापण है, मैं इकल्ले नहीं, दुआपण है नहीं उहदे च। कीर्तन गुरु नानक ने किया, कीर्तन दे विच ऐसी अवस्था बन गई, कीर्तन करदिआं करदिआं गुरु नानक साहिब महाराज, क्योंकि कलयुग दे विच शब्द द्वारा समाधि दसी है, पुराने समें दीआं समाधियां दे नालों कलयुग दे अंदर कामयाबी जिहड़ी है शब्द सुरत दे अभ्यास विच है। जदों तुसीं बाणी पढ़दे हो, बाणी पढ़न लग्या अगर बाणी के अर्थां दे विच मन नाल जुड़िया होया है तां फिर यह समझ लेना कि समाधि लगी हुई है तुहाडी। जे शब्द सुरत दे विच केवल इको ही शब्द जिहड़ा सुरति विचों आवाज आउण लग पई, देखो जबान तो आवाज कढ़नी कोई औखी नहीं, सुरती चो आवाज कढ़नी बहुत औखी है, बिना अभ्यास तो सुरती चो आवाज नहीं निकलेगी।
हालांकि सुरती दे विचों जिन्निया आवाजा संसार दियां जबान ते आउंदियां ने ये सब सुरती दे विचों ही आउंदियां ने। जिहड़ी आवाज अंदर पैदा हुंदी है उही जबान ते आउंदी है, सिद्धी जबान ते कोई आवाज भी नहीं आउंदी कदे। मनुख जिथे सुरती विच कोई बात ना आवे उदुआ कहिंदा वी तू चुप कर गया, कहिंदा मैनू गल ही कोई नहीं आई, मैनू गल नहीं पूरी कोई, उत्थे जबान बंद है। जो कुछ बोलिया जा रहा है वह सब पहला अंदर बोलिया जा रहा है फिर जबान च बोलिया जा रहा है। जदों कि रब की गल आई है उदों ज्यादा जबान तो ही रब दे लई बोलिया जा रहा है, तो अंदर तो बोले नहीं जा रहे बाहर तो। हुण जिहड़ा बाहर तो बोलिया गया जिहे जे पत्थर बोल पे, जिहे जी टेप रिकॉर्ड बोल पी, जिहे जी जबान बोल पी, कोई बहुता फर्क नहीं है। यह भी मिथ्या है। भाई वीर सिंह जी लिख रहे हैं कि सिमरन किसी अवस्था च भी होवे, बैखरी च होवे, मध्मा च होवे, पसंती च होवे, परा च होवे, चारे बाणियां जिस बाणी दे नाल मन की सांझ पैगी कहिंदे उह सिमरन सफल है। जिथे मन की सांझ टुट गई तो उत्थे पहले कुछ नहीं है। इहदा मतलब मन नूं हाजिर रखण की बात है, मन जाऊगा पर मोड़ के लिया की ड्यूटी जे थोड़ा जवाक घरों चला जाए फिर तुम मोड़ के नहीं लिया। छोटा बच्चा है, चंचलता ही करता है, वो बांह फटदे। इस तरह मन जिन्ना चिर स्याणा नहीं हो जाता ये बांह फटन की भी लोड़ है, विचार शक्ति फटना है। घर रहो रहे मन मुख दी आने ते सतगुरु महाराज समाधिष्ट हो गए। गुरु बाबा जी की समाधि जो लग जाती सी बड़ी बड़ी देर तक अपने निज स्वरूप की समाधि सी। गुरु नानक ने समाधि की लानी सी, अपने स्वरूप का ध्यान करके संसार वालों निर्विकल्प हो जाते अफुर अवस्था में, अपने आत्मक स्वरूप के चिंतन में। ब्रह्म ज्ञानी किसी का जाप नहीं करता, ब्रह्म ज्ञानी तो अपने स्वरूप का ही जाप करता है। ते जिस वेले गुरु बाबा जी समाधि विच हो गए ते हुण मरदाने दा जिहड़ा मन सी ओ बाहर मुख होया, इधर उधर वेखिया तो मरदाने नूं थोड़ी जी हैरानी होई, कहण लगे बहण लग्या ख्याल ना कीता मृतक देह पई है, किसी प्राणी का मरिया होया शव पिया है, ते इहनूं बेचारे नूं कोई दबण फूकण वाला भी कोई प्राप्त नहीं होया, यह जंगल विच मरिया पिया, इहदा गवाली वारस कोई नहीं, कां कुत्ते खाणगे, इत्थे एक दब्बा एक दज्जिया एक ना कुत्ते खाई, जिहदा कोई भी नहीं हुंदा जीव खा जांदे, तीन संगियां कर दे ही की नहीं, जल कुकर पसमे उहदी कल्पना उस मरे होए मनुख दे उत्ते चल। तो हम मरदाना की वेखदा है भी एक भुखा बघियाड़ जिहड़ा बहुत दिनों तो भुखा है, एक मास हारी एक तरण खाए, एक जीव ओ जिहड़े केवल मास ही खांदे। हुण मास हारी जीव ने मास सामने मिल भी गया, जिन्नी देर तक कीर्तन हुंदा रहा भुखा बघियाड़ भी समाधि ला के गुरु बाबा जी का कीर्तन ही सुनदा रहा, उन्हूं खाण दी लालसा भी पैदा नहीं हुई, उन्नी देर तक भुख ने भी तंग नहीं कीता उस। कीर्तन का यह असर जड़ चेतन दोनों ते होया, ते फिर वह कीर्तन समाप्त हो गया। जिमें मरदाने को फुरने फुरदे है भुखा बघियाड़ उठाया, उन्होंने देख के मरदाना थोड़ा जा घबराया कि गुरु बाबा जी की समाधि लगी हुई है, भी अज गुरु की समाधि कितने इस पक्षों महंगी ना पै जाए, भी यदा भुखे बघियाड़ का की पता भी सीधा इधर हो गए। और फिर मैं गुरु को छड़ के जा भी कितने नहीं सकता, गुरु को समाधि चो उठा भी तो नहीं सकता, यह कल्पना मरदाने दे। पर जो भुखे बघियाड़ ने उस मृतक वालों रोक किया तो मरदाने ने शुक्र किया भी चलो ये उठी खा के रज जाऊगा,
ਇਧਰ ਦਾ ਖੇੜਾ ਛੁੱਟਿਆ, ਨਾਲੇ ਉਹ ਤਾਂ ਪ੍ਰਾਣੀ ਮਰਿਆ, ਮਰੇ ਨੂੰ ਖਾ ਲੂ ਕੋਈ ਬਾਤ ਨਹੀਂ, ਤੇ ਗੱਲ ਤਾਂ ਜਿਉਂਦਿਆਂ ਦੀ ਆ, ਕਿਤੇ ਜਿਉਂਦਿਆਂ ਵਾਲੇ ਪਾਸੇ ਨਾ ਹੋ ਜਾਵੇ, ਆਪਣਾ ਭਲਾ ਸਭ ਕੰਮ ਮੰਗਣਾ। ਉਸ ਭੁੱਖੇ ਬਘਿਆੜ ਨੇ ਆ ਕੇ ਉਹਦੇ ਪੈਰ ਛੂਹੇ। ਕੁੱਤੇ ਦੀ ਵੀ ਕਾਦਤ ਹੈ, ਜਿਹੜੀ ਚੀਜ਼ ਖਾਂਦਾ ਫਿਰ ਉਹ ਸੁੰਘਦਾ, ਉਸਨੂੰ ਉਹਦੇ ਅੰਦਰ ਪਰਖ ਹੈ। ਨਾਸਕਾਂ ਨੇ ਦੱਸਦੇ ਨੇ, ਘਰਾਂ ਇਹਦੇ ਨੇ ਵੀ ਖਾਣ ਯੋਗ ਹੈ ਜਾਂ ਨਹੀਂ ਹੈ। ਪਰ ਇੱਥੇ ਬਾਤ ਸੁੰਘਣ ਦੀ ਕੁਝ ਹੋਰ ਸੀ, ਪੈਰ ਸੁੰਘੇ ਫਿਰ ਉਸਨੇ ਸਿਰ ਮਾਰਿਆ। ਮਾਲੂਮ ਹੁੰਦਾ ਹੈ ਕਿ ਉਹਨੇ ਇਨਕਾਰ ਕੀਤਾ ਵੀ ਖਾਣ ਯੋਗ ਨਹੀਂ ਹੈ। ਫਿਰ ਉਹਦੇ ਹੱਥਾਂ ਵੱਲ ਆ ਗਿਆ, ਫਿਰ ਉਹਨੇ ਹੱਥ ਸੁੰਘੇ, ਫਿਰ ਸਿਰ ਮਾਰੇ ਵੀ ਨਹੀਂ, ਇਹ ਵੀ ਨਹੀਂ ਖਾਣ ਯੋਗ। ਫਿਰ ਉਹਨੇ ਉਹਦਾ ਸਿਰ ਸੁੰਘਿਆ, ਮੱਥਾ ਸੁੰਘਿਆ ਉਸਨੇ, ਵੀ ਸ਼ਾਇਦ ਭੁੱਖ ਨੂੰ ਮਿਟਾਉਣ ਵਾਸਤੇ ਕੁਝ ਇੱਥੋਂ ਹੀ ਕੁਝ ਮਾਸ ਖਾ ਲਵਾਂ। ਪਰ ਉਹਨੇ ਫਿਰ ਸਿਰ ਮਾਰ ਦਿੱਤਾ। ਫਿਰ ਉਹ ਬੜਾ ਬੇਵੱਸ ਜਿਹਾ ਹੋ ਕੇ, ਲਾਚਾਰ ਜਿਹਾ ਹੋ ਕੇ, ਜਿਵੇਂ ਕਿਸੇ ਨੂੰ ਕੋਈ ਚੀਜ਼ ਮਿਲਦਾ ਜਾਵੇ ਪਰ ਫਿਰ ਨਾ ਮਿਲਿਆ ਵਰਗੀ ਹੋ ਜਾਵੇ, ਹੱਥੋਂ ਚਲੀ ਜਾਵੇ। ਉਹਨੇ ਕਿਹਾ ਵੀ ਉਹ ਪੇਟ ਭਰਨ ਵਾਸਤੇ ਭੋਜਨ ਤਾਂ ਮਿਲਿਆ ਪਰ ਬੇਕਾਰ, ਬੈਠ ਕੇ ਅੱਗੇ ਪਾਸੇ। ਤੇ ਕੁਝ ਸਮੇਂ ਤੋਂ ਬਾਅਦ ਗੁਰੂ ਬਾਬਾ ਜੀ ਦੀ ਸਮਾਧੀ ਖੁੱਲੀ। ਸਮਾਧੀ ਖੁੱਲਣ ਤੋਂ ਬਾਅਦ ਮਹਾਰਾਜ ਰਸ ਪਿੰਨੇ, ਉਹ ਨੇਤਰ ਮਰਦਾਨੇ ਤੇ ਪਏ। ਮਰਦਾਨੇ ਨੂੰ ਘਬਰਾਹਟ ਦੇਖ ਕੇ ਮਹਾਰਾਜ ਕਹਿੰਦੇ, ਮਰਦਾਨਿਆ ਸ਼ਬਦ ਵਿੱਚ ਜੁੜਿਆ ਹੋਇਆ ਸੀ ਸੱਜਣਾ, ਤੂੰ ਤਾਂ ਬਹੁਤ ਘਬਰਾਇਆ ਹੋਇਆ ਲੱਗਦਾ। ਸ਼ਬਦ ਵਿੱਚ ਜੁੜਨ ਵਾਲੇ ਨੂੰ ਘਬਰਾਹਟ ਕਰ ਗਈ, ਕਿੱਥੇ ਗਈ ਧੀਰਜ ਤੇਰੀ? ਕਹਿਣ ਲੱਗੇ, ਸਤਿਗੁਰੂ ਮੈਂ ਕੀ ਕਰਾਂ, ਉਹ ਸਾਹਮਣੇ ਵੇਖੋ ਭੁੱਖਾ ਬਘਿਆੜ ਬੈਠਾ ਹੈ, ਵੀ ਮੇਰੀ ਸਾਰੀ ਕਲਪਨਾ ਮੈਂ ਤਾਂ ਉਹਦੇ ਕਨੀ ਵੇਖੀ ਗਿਆ ਵੀ ਹੁਣ ਆਇਆ ਮੇਰੇ ਵੱਲ ਹੁਣ ਆਇਆ। ਪਰ ਸਤਿਗੁਰੂ ਜੀ ਬੜਾ ਇੱਕ ਕੌਤਕ ਹੋਇਆ। ਮਰਦਾਨਿਆਂ ਕੀ ਹੋਇਆ? ਕਹਿੰਦੇ ਜੀ ਕੌਤਕ ਇਹ ਹੋਇਆ ਵੀ ਇਹ ਭੁੱਖਾ ਬਘਿਆੜ ਹੈ, ਮ੍ਰਿਤਕ ਸਰੀਰ ਇਹਨੂੰ ਮਿਲ ਗਿਆ, ਮਾਸ ਮਿਲ ਗਿਆ, ਇਹਨੇ ਦੇ ਪੈਰ ਸੁੰਘੇ, ਹੱਥ ਸੁੰਘੇ, ਮੱਥਾ ਸੁੰਘਿਆ, ਪਰ ਖਾਧਾ ਕਿਤੋਂ ਨਹੀਂ ਹੈ, ਔਰ ਬੜੇ ਆਰਾਮ ਨਾਲ ਬਹਿ ਗਿਆ। ਜਦੋਂ ਇਹਨੇ ਇਸ ਨੂੰ ਨਹੀਂ ਖਾਧਾ ਫਿਰ ਮੈਨੂੰ ਵੀ ਥੋੜ੍ਹੀ ਜਿਹੀ ਤਸੱਲੀ ਹੋ ਗਈ ਵੀ ਸ਼ਾਇਦ ਇਹ ਹੁਣ ਮੈਨੂੰ ਵੀ ਨਹੀਂ ਖਾਊਗਾ। ਪਰ ਇਹਨੇ ਖਾਧਾ ਕਿਉਂ ਨਹੀਂ? ਇਹਦੀ ਹਾਲਤ ਲੱਗਦੀ ਹੈ ਵੀ ਬਹੁਤ ਭੁੱਖ ਹੈ। ਮਹਾਰਾਜ ਕਹਿੰਦੇ, ਮਰਦਾਨਿਆਂ ਇਹਨੂੰ ਕਈ ਦਿਨ ਤੇ ਕਈ ਰਾਤਾਂ ਹੋ ਗਈਆਂ, ਇਹਨੂੰ ਸ਼ਿਕਾਰ ਨਹੀਂ ਮਿਲਿਆ। ਕਹਿੰਦੇ ਜੀ ਫਿਰ ਇਹਨੇ ਖਾਧਾ ਕਿਉਂ ਨਹੀਂ? ਕਹਿੰਦੇ ਇਹ ਤੇਰੀ ਰਬਾਬ ਦੀ ਕਰਾਮਾਤ ਹੈ। ਰਬਾਬ ਦੀ ਕੀ ਕਰਾਮਾਤ ਹੈ? ਕਹਿੰਦੇ ਤੂੰ ਰਬਾਬ ਵਜਾਈ ਤੇ ਇਹਦੇ ਤੇ ਨਿਰੰਕਾਰ ਦੀ ਸਿਫਤ ਸਲਾਹ ਦਾ ਸ਼ਬਦ ਗਾਵਿਆ। ਉਹ ਬਾਣੀ ਨੇ ਇਹਦੇ ਹਿਰਦੇ ਦੇ ਵਿੱਚ ਚਾਨਣਾ ਦੇ ਦਿੱਤਾ। ਅੱਜ ਤੱਕ ਅੰਧਕਾਰ ਦੇ ਵਿੱਚ ਸੀ, ਇਹ ਬਾਣੀ ਕੰਨਾਂ ਥੀ ਭੁੱਖੇ ਬਘਿਆੜ ਦੇ ਅੰਦਰ ਚਲੀ ਗਈ, ਇਹਨੂੰ ਰੋਸ਼ਨੀ ਦੇ ਦਿੱਤੀ, ਇਹ ਚਾਨਣੇ ਵਿੱਚ ਆ ਗਿਆ। ਅੱਜ ਤੱਕ ਜਿੰਨਾ ਮਾਸ ਨੇ ਖਾਧਾ, ਜਿੰਨੇ ਸ਼ਿਕਾਰ ਕੀਤੇ, ਉਹ ਅੰਧੇਰੇ ਚ ਕੀਤੇ ਸੀ। ਸ਼ੁਰੂ ਵਿੱਚ ਬੇਨਤੀ ਕੀਤੀ ਸੀ ਨਾ ਵੀ ਸਾਡਾ ਹਰ ਕਰਤਵ ਜਿਹੜਾ ਉਹ ਚਾਨਣੇ ਚ, ਜਿਵੇਂ ਸੰਸਾਰੀ ਕਾਰਜ ਜਿੰਨੇ ਵੀ ਉਹ ਸਾਰੇ ਅੰਧੇਰੇ ਚ, ਕੋਈ ਕੰਮ ਨਹੀਂ ਸੀ ਕਰ ਸਕਦੇ। ਬਾਥਰੂਮ ਤੱਕ ਜਾਣ ਵਾਸਤੇ ਵੀ ਲਾਈਟ ਦੀ ਲੋੜ ਹੈ ਸਾਨੂੰ, ਟਾਈਮ ਦੇਖਣਾ ਤਾਂ ਵੀ ਲਾਈਟ ਦੀ ਲੋੜ ਹੈ, ਥਾਂ ਥਾਂ ਤੇ ਲੋੜ ਹੈ, ਲੋੜ ਹੈ ਥਾਂ ਥਾਂ ਤੇ। ਖਾਣ ਦੇ ਵਿੱਚ ਵੀ, ਪਹਿਨਣ ਦੇ ਵਿੱਚ ਵੀ, ਬੋਲਣ ਦੇ ਵਿੱਚ ਵੀ, ਗੁਰਦੁਆਰੇ ਜਾਣ ਵਿੱਚ ਵੀ, ਕਾਰੋਬਾਰ ਕਰਨ ਦੇ ਵਿੱਚ ਵੀ ਸਾਨੂੰ ਚਾਨਣਾ ਚਾਹੀਦਾ ਹੈ। ਸੰਸਾਰਿਕ ਚਾਨਣੇ ਤੋਂ ਇਲਾਵਾ ਸਾਨੂੰ ਗੁਰਬਾਣੀ ਦਾ ਚਾਨਣਾ ਚਾਹੀਦਾ ਹੈ, ਨਹੀਂ ਤਾਂ ਫਿਰ ਕਾਰਜ ਜਿਹੜਾ ਹੈ ਉਹ ਗਲਤ ਹੋਏਗਾ, ਅਸੀਂ ਆਪਣੇ ਤਰੀਕੇ ਨਾਲ ਕਰਾਂਗੇ, ਅਗਿਆਨ ਵਿੱਚ ਹੋਏਗਾ। ਮਰਦਾਨੇ ਅੱਜ ਤੱਕ ਇਹ ਅੰਧੇਰੇ 'ਚ ਖਾਂਦਾ ਰਿਹਾ ਪਰ ਅੱਜ ਚਾਨਣਾ ਹੋ ਗਿਆ। ਕਹਿਣ ਲੱਗਿਆ ਜੀ ਮੈਂ ਸਮਝਿਆ ਨਹੀਂ। ਮਰਦਾਨੇ ਆ ਇਹ ਸ਼ਬਦ ਨੇ ਦੇ ਹਿਰਦੇ ਵਿੱਚ ਗਿਆਨ ਪੈਦਾ ਕਰ ਦਿੱਤਾ। ਇਹਨੂੰ ਚੰਗਾ ਔਰ ਮਾੜਾ ਸਮਝਣ ਦੀ ਅਕਲ ਜਿਹੜੀ ਹੈ ਗੁਰਬਾਣੀ ਦੇ ਸ਼ਬਦ ਤੋਂ ਬਾਅਦ ਆ ਗਈ। ਖਾਣ ਯੋਗ ਕਿਹੜਾ, ਨਹੀਂ ਖਾਣ ਯੋਗ ਕਿਹੜਾ, ਇਹਨੇ ਇਸ ਮ੍ਰਿਤਕ ਦੇ ਆ ਕੇ ਪੈਰ ਸੁੰਘੇ ਸ਼ਬਦ ਤੋਂ ਬਾਅਦ, ਇਹਨੇ ਪੈਰ ਸੁੰਘੇ
ਵੀ ਕਦੇ ਇਹਨਾਂ ਪੈਰਾਂ ਨਾਲ ਚੱਲ ਕੇ ਕਿਸੇ ਮਹਾਂਪੁਰਸ਼ ਦੇ ਬੰਦਗੀ ਵਾਲੇ ਦੇ ਸਤਸੰਗਤ ਵਿੱਚ ਗਿਆ ਹੋਵੇ, ਕਿਤੇ ਗੁਰੂ ਪੀਰਾਂ ਦੇ ਅਸਥਾਨਾਂ ਤੇ ਗਿਆ ਹੋਵੇ, ਤੀਰਥ ਯਾਤਰਾ ਤੇ ਗਿਆ ਹੋਵੇ, ਇਹਦੇ ਪੈਰ ਪਵਿੱਤਰ ਹੋਣਗੇ। ਜੇ ਨਿਖਿਤ ਮਾਸ ਖਾਧਾ ਤਾਂ ਮੈਂ ਪਹਿਲਾਂ ਹੀ ਬਹੁਤ ਗਲਤ ਜੂਨ ਵਿੱਚ ਹਾਂ, ਕਿਤੇ ਐਸਾ ਨਾ ਹੋਵੇ ਮੁੜ ਕੇ ਇਹ ਮਾਸ ਗਲਤ ਖਾ ਕੇ ਮੈਨੂੰ ਇਹਤੋਂ ਹੋਰ ਮਾੜੀ ਜੂਨ ਲੱਗ ਤੇ ਮਿਲ ਜਾਏ। ਖਾਣੇ ਦੇ ਆਧਾਰ ਤੇ ਬੜਾ ਨੁਕਸਾਨ ਤੇ ਬੜਾ ਫਾਇਦਾ, ਦੋ ਗੱਲਾਂ, ਖਾਣਾ ਗਲਤ ਹੈ, ਨੁਕਸਾਨ ਹੋਏ। ਇਹ ਜਿਹੜਾ ਮਰਿਆ ਪਿਆ ਪ੍ਰਾਣੀ, ਇਹ ਸਾਰੀ ਜ਼ਿੰਦਗੀ ਕਦੇ ਵੀ ਸਤਸੰਗਤ ਵਿੱਚ ਪੈਰਾਂ ਨਾਲ ਚੱਲ ਕੇ ਨਹੀਂ ਸੀ ਗਿਆ, ਇਸ ਕਰਕੇ ਇਹਦੇ ਪੈਰ ਖਾਣ ਯੋਗ ਨਹੀਂ ਸਨ। ਇਹ ਪਹਿਚਾਨ ਇਸ ਨੂੰ ਹੋ ਗਈ। ਫਿਰ ਇਹਨੇ ਆ ਕੇ ਇਸ ਮ੍ਰਿਤਕ ਦੇ ਹੱਥ ਸੁੰਘੇ, ਇਹਨਾਂ ਹੱਥਾਂ ਨਾਲ ਕਦੇ ਦਾਨ ਪੁੰਨ ਕਰਕੇ ਹੱਥ ਪਵਿੱਤਰ ਹੋਏ ਹੋਣ। ਸੰਸਕ੍ਰਿਤ ਦੀ ਇੱਕ ਛੋਟੀ ਜਿਹੀ ਸੁਰਤੀ ਹੈ, ਹਸਤੋ ਪਵਿੱਤਰੰ ਜਦੀ ਦਾਨ ਪੁੰਨਿਅਮ, ਪਾਦੋ ਪਵਿੱਤਰੰ ਜਦੀ ਤੀਰਥ ਯਾਤਰਾ, ਹਿਰਦਿਅਮ ਪਵਿੱਤਰੰ, ਹਿਰਦਾ ਕਿਵੇਂ ਪਵਿੱਤਰ ਹੈ, ਜੀਵ ਕਿਵੇਂ ਪਵਿੱਤਰ ਹੁੰਦੀ ਹੈ, ਮੁਖਿਅਮ ਪਵਿੱਤਰੰ ਜਦੀ ਰਾਮ ਨਾਮਮ, ਹਿਰਦਿਅਮ ਪਵਿੱਤਰੰ ਜਦੀ ਬ੍ਰਹਮ ਨਿਸ਼ਠਾ। ਪੈਰ ਪਵਿੱਤਰ ਹੋਣਗੇ ਸਤਸੰਗਤ ਵਿੱਚ ਚੱਲਣ ਦੇ ਨਾਲ, ਹੱਥ ਪਵਿੱਤਰ ਹੋਣਗੇ ਦਾਨ ਔਰ ਪੁੰਨ ਕਰਨ ਦੇ ਨਾਲ, ਜੀਵ ਪਵਿੱਤਰ ਹੋਏਗੀ ਪਰਮੇਸ਼ਰ ਦਾ ਨਾਮ ਜਪਣ ਦੇ ਨਾਲ, ਹਿਰਦਾ ਪਵਿੱਤਰ ਹੋਏਗਾ ਜਦੋਂ ਬ੍ਰਹਮ ਦਾ ਨਿਸ਼ਚਾ ਹੋ ਗਿਆ ਕਿਰਤਕਿਰਤ ਹੋ। ਇਸ ਕਰਕੇ ਕਹਿੰਦੇ ਮਰਦਾਨਿਆਂ, ਇਹ ਪ੍ਰਾਣੀ ਐਸਾ ਹੈ ਵੀ ਇਹਦੇ ਹੱਥ ਸਾਰੀ ਜ਼ਿੰਦਗੀ ਕਦੇ ਫੁੱਟੀ ਕੌਡੀ ਦਾਨ ਨਹੀਂ ਕੀਤੀ ਇਸ ਬੰਦੇ, ਕਦੇ ਨਹੀਂ। ਕਦੇ ਕਦੇ ਜ਼ਿੰਦਗੀ ਦੇ ਵਿੱਚ ਅਜਿਹੇ ਪੁਰਸ਼ਾਂ ਦੇ ਦਰਸ਼ਨ ਵੀ ਹੋ ਜਾਂਦੇ ਨੇ ਜਿਨ੍ਹਾਂ ਤੋਂ ਇੱਕ ਪੱਖ ਦਾ ਗਿਆਨ ਉਹਨਾਂ ਦੇ ਕੋਲੋਂ ਵੀ ਹੋ ਜਾਂਦਾ, ਅਗਿਆਨੀ ਲੋਕਾਂ ਦੇ ਕੋਲੋਂ ਵੀ। ਬਹੁਤ ਸਾਲ ਪੁਰਾਣੀ ਬਾਤ ਹੈ, ਮੈਂ ਇੱਕ ਅਜਿਹਾ ਵਿਅਕਤੀ ਮੈਨੂੰ ਮਿਲਿਆ, ਉਹਦੇ ਬਾਰੇ ਦੱਸਣ ਵਾਲਿਆਂ ਨੇ ਦੱਸਿਆ ਵੀ ਏਸ਼ੀਆ ਦਾ ਸਭ ਤੋਂ ਵੱਡਾ ਦੁੱਧ ਦਾ ਵਪਾਰੀ ਹੈ, ਏਸ਼ੀਆ ਦਾ, ਹਿੰਦੁਸਤਾਨ ਦਾ ਨਹੀਂ, ਏਸ਼ੀਆ ਦਾ। ਉਹਨਾਂ ਸਮਿਆਂ ਦੇ ਵਿੱਚ, ਅੱਜ ਤੋਂ ਬਹੁਤ ਸਾਲ, 10 ਸਾਲ ਤੋਂ ਵੀ ਵੱਧ ਪੁਰਾਣੀ ਬਾਤ ਹੈ, 20,000 ਮੱਝ ਦੁੱਧ ਦੇਣ ਵਾਲੀ ਉਹਦੇ ਗੂਹੇ ਤੇ ਸੀ, ਆਪਣੇ ਟੋਭੇ ਸੀ ਪੱਟੇ ਹੋਏ ਮੱਝਾਂ ਨੂੰ ਨਹਾਉਣ ਵਾਸਤੇ। ਉਹਨਾਂ ਸਮਿਆਂ 'ਚ 100 ਟੈਂਕਰ ਸੀ ਉਹਦੇ ਕੋਲ ਤੇਲ ਵਾਲਾ, ਉਹਨੂੰ ਹਰ ਰੋਜ਼ ਦੀ 1,00,000 ਰੁਪਈਆ ਬੱਚਤ ਸੀ। ਪਰ ਹੁਣ ਦੂਆ ਪਾਸਾ ਸੁਣਾਉਂਦਾ, ਬਾਬਾ ਠਾਕੁਰ ਸਿੰਘ ਜੀ ਨੂੰ ਤੇ 2-3 ਹੋਰ ਮਹਾਤਮਾ ਨੂੰ ਸਮੇਤ ਮੇਰੇ ਸਰੀਰ ਦੇ ਉਹਨੇ ਭੋਜਨ ਛਕਾਉਣ ਦਾ ਨਿਉਂਦਾ ਦੇ ਦਿੱਤਾ, ਪ੍ਰਸ਼ਾਦਾ ਛਕਿਆ ਤੇ ਅਰਦਾਸ ਹੋਈ। ਉਹ ਤਾਂ ਨਿਜ ਮੈਂ ਵੀ ਪਰਮੇਸ਼ੁਰ ਦਾ ਦਾਣਾ ਪਾਣੀ, ਉਹਦੇ ਨਾਂ ਦੀ ਅਰਦਾਸ ਹੋਣੀ ਹੈ, ਟਹਿਲ ਭਾਵਨਾ ਜਿਹੀ ਜੀ ਕਿਸੇ ਦੀ ਉਹਦੀ ਅਰਦਾਸ ਹੋਣੀ ਹੈ, ਭਾਵਨਾ ਦੀ ਹੋਣੀ। ਜਦੋਂ ਫਿਰ ਉਹਨੇ ਲਿਆ ਕੇ ਬਾਬਾ ਠਾਕੁਰ ਸਿੰਘ ਜੀ ਨੂੰ ਕੰਬਲ ਭੇਟ ਕੀਤਾ, ਤੁਸੀਂ ਯਕੀਨ ਕਰਿਓ ਵੀ ਕੰਬਲ ਭੇਟ ਉਹਨੇ ਕੀਤਾ ਤੇ ਸ਼ਰਮ ਮੈਨੂੰ ਦੇਖਣ ਵਾਲੇ ਨੂੰ ਆ ਰਹੀ ਸੀ ਤੇ ਹੋਰ ਵੀ ਕਈਆਂ ਨੂੰ ਆ ਰਹੀ ਸੀ। ਅਜਿਹਾ ਕੰਬਲ ਜਿਹਾ ਜਿਹਾ ਆਪਾਂ ਕਿਸੇ ਗਰੀਬ ਕੰਗਾਲ ਨੂੰ ਨਹੀਂ ਦੇ ਸਕਦੇ, ਜਮਾਂ ਜਿਵੇਂ ਬੋਰੀ ਜੀ ਹੁੰਦੀ ਹੈ, ਜਿਹੜੀ ਏਦੋਂ ਸਸਤਾ ਕੰਬਲ ਦੁਨੀਆ ਚ ਹੋਰ ਬਣ ਨਹੀਂ ਸਕਦਾ ਜਿਹੜਾ ਉਹਨੇ ਭੇਟ ਕੀਤਾ। ਏਦੋਂ ਸਸਤਾ ਕੰਬਲ ਮੈਂ ਦੇਖਿਆ ਵੀ ਨਹੀਂ ਹੋਰ ਕਿਤੇ ਦੇਖਿਆ ਹੋਵੇ। ਉਹ ਬਾਬਾ ਠਾਕੁਰ ਸਿੰਘ ਸੋਚਿਆ ਮਨਾ, 1,00,000 ਰੁਪਏ ਦੀ ਬੱਚਤ ਵਾਲੇ ਦਾ ਇਹ ਹਾਲ ਕਿਉਂ ਹੈ। ਬੜੀ ਦੇਰ ਤੱਕ ਸਮਝ ਨਾ ਆਈ, ਫਿਰ ਬਾਤ ਸਮਝ ਵਿੱਚ ਆਈ ਕਿ ਪਿਛਲਾ ਦਾਨ ਪੁੰਨ ਕੀਤੇ ਹੋਏ ਦੇ ਨਾਲ ਇਹਨੂੰ ਬਹੁਤ ਮਾਇਆ ਮਿਲ ਗਈ ਤੇ ਹੁਣ ਆਉਂਦੇ ਜਨਮ 'ਚ ਅਜਿਹੇ ਨਰਕ 'ਚ ਸਿੱਟਣਾ ਪਰਮਾਤਮਾ ਨੇ, ਇਹਦੇ ਕੋਲ ਸਭ ਕੁਛ ਖੋ ਦੇਣਾ, ਕਿਉਂਕਿ ਦਾਨ ਪੁੰਨ ਦੇ ਪ੍ਰਭਾਵ ਨਾਲ ਤਾਂ ਇਹਨੂੰ ਆਉਂਦੇ ਜਨਮ 'ਚ ਵੀ ਸਹੂਲਤਾਂ ਮਿਲਣੀਆਂ ਸੀ, ਉਧਰੋਂ ਇਹਦੇ ਹੱਥ ਬੰਨ ਦਿੱਤੇ। ਇਸ ਕਰਕੇ ਮਰਦਾਨਿਆਂ ਦੇ ਹੱਥ ਪਵਿੱਤਰ ਨਹੀਂ, ਇਹਨਾਂ ਹੱਥਾਂ ਨੇ
ਕਦੇ ਸੰਗਤ ਦੇ ਝੂਠੇ ਭਾਂਡੇ ਨਹੀਂ ਮਾਂਜੇ, ਇਹਨਾਂ ਹੱਥਾਂ ਨੇ ਕਦੇ ਕਿਸੇ ਦਾ ਭਲਾ ਨਹੀਂ ਕੀਤਾ, ਕਦੇ ਗਰੀਬ ਦੀ ਸਹਾਇਤਾ ਨਹੀਂ ਕੀਤੀ, ਦਾਨ ਪੁੰਨ ਨਹੀਂ ਕੀਤਾ, ਇਸ ਕਰਕੇ ਇਹਦੇ ਹੱਥ ਵੀ ਖਾਣ ਯੋਗ ਨਹੀਂ ਸੀ। ਕਹਿੰਦੇ ਜੀ ਫਿਰ ਇਹਨੇ ਸਿਰ ਸੁੰਘਿਆ, ਕਹਿੰਦੇ ਸਿਰ ਇਸ ਲਈ ਸੁੰਘਿਆ ਸੀ ਕਿਤੇ ਭੁੱਲ ਭੁਲੇਖੇ ਕਿਸੇ ਮਹਾਂਪੁਰਸ਼ ਨੂੰ ਮੱਥੇ ਹੀ ਟੇਕਿਆ ਹੋਵੇ, ਕਿਸੇ ਨਾਮ ਜਪਣ ਵਾਲੇ ਦੇ ਅੱਗੇ ਝੁਕਿਆ ਹੋਵੇ। ਪਰ ਮਰਦਾਨਿਆ ਇਹ ਐਸਾ ਸਾਖਤ ਪੁਰਸ਼ ਸੀ, ਉਹ ਇਹ ਸਾਖਤ ਬੱਬਰਾ ਮਰ ਗਿਆ, ਕੋਈ ਨਾ ਲਹਿ ਨਾ। ਮਰਦਾਨਾ ਬੜਾ ਹੈਰਾਨ ਹੋਇਆ ਪਾਤਸ਼ਾਹ ਇੱਕ ਸ਼ਬਦ ਸੁਣ ਕੇ ਇਸ ਭੁੱਖੇ ਗਿਆਰ ਨੂੰ ਬਘਿਆੜ ਨੂੰ ਇੰਨਾ। ਕਹਿੰਦੇ ਇਹ ਨਿਰੰਕਾਰ ਦੀ ਬਾਣੀ ਹੈ, ਇਹਦੀ ਆਪਣੀ ਤਾਸੀਰ ਹੈ, ਇਹ ਪਸ਼ੂਆਂ ਨੂੰ ਕੀ, ਪੰਛੀਆਂ ਨੂੰ ਕੀ, ਇਹ ਪ੍ਰੇਤਾਂ ਨੂੰ ਵੀ ਤਾਰ ਦਿੰਦੀ ਹੈ। ਪਸ਼ੂ ਪ੍ਰੇਤ ਮੁਗਧ ਕਰਤਾ ਹੈ, ਪਾਹਨ ਪਾਰ ਹੁੰਦਾ, ਇਹ ਪੱਥਰਾਂ ਨੂੰ ਤਾਰਨ ਵਾਲੀ ਹੈ। ਕਹਿਣ ਲੱਗੇ ਫਿਰ ਸਤਿਗੁਰੂ ਇਹ ਵਿਚਾਰੇ ਦਾ ਕੀ ਬਣੂਗਾ, ਹੁਣ ਇਹਨੂੰ ਸੱਤਾਂ ਦਿਨਾਂ ਨੂੰ ਭੋਜਨ ਮਿਲਿਆ ਸੀ, ਇਹ ਤਾਂ ਵਿਚਾਰਾ ਭੁੱਖ ਹੀ ਮਰ ਜਾਊ। ਕਹਿਣ ਲੱਗੇ ਮਰਦਾਨਿਆ ਇਹਦਾ ਆਵਣਾ ਜਾਣਾ ਖਤਮ ਹੋ ਗਿਆ, ਇਹਦੇ ਤੇ ਨਿਰੰਕਾਰ ਦੀ ਦ੍ਰਿਸ਼ਟੀ ਹੋ ਗਈ। ਇਹਨੇ ਅਕਾਲ ਪੁਰਖ ਦੀ ਬਾਣੀ ਦਾ ਸ਼ਬਦ ਬੜੇ ਧਿਆਨ ਨਾਲ ਸੁਣ ਲਿਆ, ਇੱਕ ਅੱਖਰ ਹਰ ਮਨ ਵਸ ਨਾਨਕ ਹੋਤ ਨਿਹਾਲ। ਲੈ ਹੁਣ ਤੇਰੇ ਸਾਹਮਣੇ ਵਿਖਾਉਣੇ ਵੀ ਇਹਦਾ ਕੀ ਬਣ ਲੱਗੇ। ਗੁਰੂ ਬਾਬਾ ਜੀ ਉੱਠੇ, ਆਪਣੀ ਦ੍ਰਿਸ਼ਟੀ ਉਹਦੇ ਵੱਲ, ਨਾਨਕ ਨਦਰੀ ਨਦਰ ਨਿਹਾਲ, ਕਿਰਪਾ ਕਠਾਕ ਅਵਲੋਕਨ ਕੀ, ਦਾਸ ਦਾ ਦੁੱਖ ਵਿਦਾਰੇ, ਮਿਹਰ ਭਰਿਆ ਗੁਰਮਸਤਕ ਹੱਥ ਧਰ ਵਿੱਚੋਂ ਮਾਰ ਕੱਢੀਆਂ ਮਰਿਆਈਆਂ, ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਉਹ ਉਸੇ ਵੇਲੇ ਆਪਣੀ ਦੇਹ ਨੂੰ ਉਹਨੇ ਇੱਕ ਛਿਨ ਵਿੱਚ ਤਿਆਗ ਦਿੱਤਾ। ਬਘਿਆੜ ਦੇਹ ਨੂੰ ਤਿਆਗ ਕੇ ਉਹਦੇ ਚੋਂ ਪ੍ਰਕਾਸ਼ ਦਾ ਇੱਕ ਸਰੀਰ ਨਿਕਲਿਆ, ਜਿਹੜਾ ਸਾਡੇ ਸਰੀਰ ਨੂੰ ਛੱਡ ਕੇ, ਇਹਨੂੰ ਮ੍ਰਿਤਕ ਛੱਡ ਕੇ ਨਿਕਲਦਾ, ਉਹਦੀ ਬਾਤ ਕਰਦਾ। ਮੇਰੇ ਕੋਲ ਇੱਕ ਮਾਤਾ ਦਾ ਕਾਪੀ ਚ ਨੋਟ ਕੀਤਾ, ਉਹਦਾ ਨਾਮ ਵੀ, ਉੱਥੇ ਇੱਕ SGPC ਦਾ ਮੈਂਬਰ ਵੀ ਹਾਜ਼ਰ ਸੀ। ਪੰਜਾਬ ਦੀ ਗੱਲ ਹੈ ਕਿ ਮਾਤਾ ਦੀ ਚਿਖਾ ਦੇ ਵਿੱਚੋਂ ਤਕਰੀਬਨ ਉੱਥੇ 20-50-100 ਬੰਦੇ ਦੇਖਦੇ ਸੀ, ਇਹ ਵੀ ਇੱਕ ਅੱਧੇ ਦੀ ਬਾਤ ਹੈ। ਉਹਦੇ ਵਿੱਚੋਂ ਪ੍ਰਕਾਸ਼ ਰੂਪ, ਹੋਰ ਕੁਛ ਨਹੀਂ, ਉਹ ਕਹਿੰਦਾ ਮੈਂ ਉੱਥੇ ਹਾਜ਼ਰ ਸੀ, ਇਹਨੇ ਮੈਨੂੰ ਦੱਸਿਆ, ਕਹਿੰਦਾ ਇੱਕ ਪ੍ਰਕਾਸ਼ ਨਿਕਲਿਆ ਜਿਹੜਾ ਅਸੀਂ ਸਾਰਿਆਂ ਨੇ ਵੇਖਿਆ। ਉਹ ਪ੍ਰਕਾਸ਼ ਨੇ ਗੇੜਾ ਵੀ ਕੱਢਿਆ, ਰੌਣ ਵੀ ਲਾਇਆ, ਉਦੋਂ ਬਾਅਦ ਆਕਾਸ਼ ਨੂੰ ਜਾਂਦਾ ਜਾਂਦਾ ਬਿਲਕੁਲ ਆਕਾਸ਼ ਵਿੱਚ ਖੋਇਆ ਗਿਆ। ਉਹ ਸੂਖਮ ਸਰੀਰ ਹੈ, ਕਿਤੇ ਕਿਤੇ ਚਮਤਕਾਰ ਹੋ ਜਾਣਾ ਅਤਕਥਨੀ ਨਹੀਂ, ਪਰ ਉਹ ਅੱਖਾਂ ਨੂੰ ਦਿਸਣ ਵਾਲਾ ਵੀ ਨਹੀਂ। ਗੁਰੂ ਸਾਹਿਬ ਨੇ ਕਿਰਪਾ ਕਰਕੇ ਉਹਦਾ ਉਧਾਰ ਕੀਤਾ, ਔਰ ਨਾਲ ਇਤਿਹਾਸ ਦੇ ਵਿੱਚ ਇਹ ਸਾਖੀ ਜਿਹੜੀ ਹੈ ਮਰਦਾਨੇ ਦੇ ਪੁੱਛਣ ਤੋਂ ਕਥਨ ਵਿੱਚ ਆਉਣ ਕਰਕੇ ਦਰਜ ਹੋ ਗਈ ਕਿ ਜਿਹੜੀ ਜਿਹੜਾ ਸਤਸੰਗਤ ਵੱਲ ਨਾ ਜਾਵੇ, ਉਹਦੇ ਪੈਰ ਪਵਿੱਤਰ ਨਹੀਂ, ਉਹਦੇ ਹੱਥ ਪਵਿੱਤਰ ਨਹੀਂ, ਉਹਦਾ ਸਿਰ ਪਵਿੱਤਰ ਨਹੀਂ। ਹੁਣ ਤੁਸੀਂ ਕਿਸੇ ਨਾਸਤਕ ਨੂੰ ਸੁਣਾ ਦਿਓ, ਉਹ ਕਹੂਗਾ ਚੰਗਾ ਹੋਇਆ ਜੀ, ਤੁਹਾਡੇ ਵਰਗਾ ਹੁੰਦਾ ਫਿਰ ਖਾ ਹੀ ਜਾਣਾ ਸੀ ਉਹਨੇ, ਬੇਬੇ ਪੈਰ ਤਾਂ ਬਚ ਗਏ, ਪੈਰ ਬਚ ਗਏ, ਉਹ ਤਾਂ ਮ੍ਰਿਤਕ ਸਰੀਰ ਦੇ ਉਹਨੇ। ਇਹ ਤਾਂ ਆਪਣੇ ਆਪ ਤਰੀਕੇ ਨਾਲ ਸਮਝਣੀ ਆ, ਜਿਹਨੇ ਵੀ ਸਮਝਣੀ ਆ। ਇਸ ਕਰਕੇ ਸਤਸੰਗਤ ਦੇ ਅੰਦਰ ਆਉਣ ਦੇ ਨਾਲ ਸਾਡਾ ਸਾਰਾ ਸਰੀਰ ਪਵਿੱਤਰ ਹੁੰਦਾ ਹੈ। ਧੰਨ ਧੰਨ ਸਤਸੰਗਤ ਜਿੱਤ ਹਰ ਰਸ ਪਾਇਆ, ਮੇਰੇ ਜਨ ਨਾਨਕ ਨਾਮ ਪ੍ਰਕਾਸ਼, ਨਾਮ ਦਾ ਪ੍ਰਕਾਸ਼ ਇਸਦੇ ਚ ਹੁੰਦਾ ਹੈ। ਆਓ ਅੱਜ ਇੱਥੇ ਸਮਾਪਤੀ, ਕੱਲ ਨੂੰ ਫਿਰ ਸਮੇਂ ਸਿਰ ਪਹੁੰਚ ਕੇ ਲਾਹਾ ਪ੍ਰਾਪਤ ਕਰਨਾ, ਤੇ ਕੱਲ ਨਾਲੋਂ ਬਹੁਤ ਕਿਰਪਾ ਸੰਗਤ ਦੀ, ਹੋਰ ਕਿਰਪਾ ਇਸ ਕਰਕੇ ਹੋਈ ਹੈ ਵੀ ਸੰਗਤ ਉਧਰੋਂ ਪਿੱਛੇ ਜਿਹੜੇ ਪੱਕੇ ਸਤਸੰਗੀ ਨੇ ਮਹਾਂਪੁਰਸ਼ਾਂ ਦੇ, ਸੰਤ ਬਾਬਾ ਈਸ਼ਰ ਸਿੰਘ ਜੀ ਦੇ, ਤੇ ਉਹਨਾਂ ਦੀ ਕਿਰਪਾ ਵੀ ਹੋ ਗਈ ਨਾਲ। ਉਹਨਾਂ ਨੂੰ ਪਤਾ ਚੱਲ ਗਿਆ ਵੀ ਨਾਲ ਉੱਧਰ ਪ੍ਰੋਗਰਾਮ ਨਹੀਂ, ਉਹ ਪਿਆਰ ਵਾਲੇ। ਸੱਚ ਬਾਤ ਹੈ ਕਿ ਇਹ ਸਤਸੰਗੀਆਂ ਦੀ ਖਿੱਚ ਕਰਕੇ ਹੀ ਤਾਂ ਮੈਂ ਇੱਥੇ ਵਾਰ ਵਾਰ ਆਉਂਦਾ ਤੁਹਾਡੇ ਕੋਲ, ਅਥਾਹ ਪਿਆਰ ਕਰਦੇ। ਗੁਰੂ ਕਿਰਪਾ ਕਰੇ, ਆਓ ਕੱਲ ਨੂੰ ਫਿਰ ਸਮੇਂ ਸਿਰ ਪਹੁੰਚ ਕੇ ਗੁਰਬਾਣੀ ਦੇ ਸਿਧਾਂਤ ਕਿ ਪਹਿਲੇ ਪ੍ਰਕਾਸ਼ ਨੂੰ ਸਮਰਪਿਤ ਜੋ ਆਪਣਾ ਹਫ਼ਤਾ ਚੱਲ ਰਿਹਾ ਹੈ, ਗੁਰਬਾਣੀ ਦੇ ਆਧਾਰਿਤ ਆਪਾਂ ਗੁਰਬਾਣੀ ਦੀ ਰੋਸ਼ਨੀ ਵਿੱਚ ਕੁਛ ਨਾ ਕੁਛ ਲੱਭੀਏ, ਇਹਨਾਂ ਦਿਨਾਂ 'ਚ ਵੀ ਲੱਭੀਏ, ਭਗਤੀ ਵਾਲੇ ਪੱਖ 'ਚ ਵੀ ਲੱਭੀਏ, ਸੰਸਾਰਕ ਪੱਖ 'ਚ ਵੀ ਲੱਭੀਏ, ਸਾਡਾ ਸੰਸਾਰਕ ਜੀਵਨ ਉਹਦੇ ਵਿੱਚ ਵੀ ਗੁਰਬਾਣੀ ਤੋਂ ਰੋਸ਼ਨੀ ਲਈਏ। ਭੁੱਲਾਂ ਚੁੱਕਾਂ ਦੀ ਕਿਵਾਂ ਕਰਨੀ ਜੀ, ਆਨੰਦ ਸਾਹਿਬ ਦਾ ਪਾਠ।
ਤੇ ਆਪ ਸਾਰੀਆਂ ਸੰਗਤਾਂ ਰਲ ਮਿਲ ਕੇ ਕਰੋ ਫਿਰ ਅਰਦਾਸ ਹੋਏਗੀ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਰਾਮ ਕਲੀ ਮਹੱਲਾ ਤੀਜਾ ਆਨੰਦ ਕੋ ਅੰਕਾਰ ਸਤਿਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰ ਤਾਂ ਪਾਇਆ ਬੋਲੋ ਸਾਰੇ ਮਨ ਵਜੀਆਂ ਵਧਾਈਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣਿਆ ਆਇਆ ਸ਼ਬਦੋ ਤਗਾਵੋ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ ਅੰਗੀਕਾਰ ਹੋ ਕਰੇ ਤੇਰਾ ਸਭਨਾ ਗਲਾ ਸਮਰੱਥ ਸੁਆਮੀ ਸੋ ਕਿਉਂ ਮਨੋ ਵਿਸਾਰੇ ਕਹਿ ਨਾਨਕ ਮਨ ਮੇਰੇ ਸਾਚੀ ਸਾਹਿਬਾ ਕਿਆ ਨਾਹੀ ਕਰਤਾ ਤੇਰੇ ਸਭ ਕਿਛ ਹੈ ਜਿਸ ਦੇ ਸੋ ਸਦਾ ਸਿਫਤ ਸਲਾਹ ਤੇਰੀ ਨਾਮ ਮਨ ਨਾਮ ਜਿਨ ਕਹਿ ਮਨ ਵਸਿਆ ਵਾਜੇ ਸ਼ਬਦ ਕਨੇ ਕਹਿ ਨਾਨਕ ਸੱਚੇ ਸਾਹਿਬ ਕਿਆ ਸਾਚਾ ਨਾਮ ਮੇਰਾ ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਕਰ ਸ਼ਾਂਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੂਜਾ ਸਦਾ ਕੁਰਬਾਨ ਕੀਤਾ ਗੁਰੂ ਬੇਟੋ ਜਿਸ ਦੀਆਂ ਕਹਿ ਨਾਨਕ ਸੁਣ ਹੋ ਸੰਤੋ ਸ਼ਬਦ ਤਰੋ ਪਿਆਰੋ ਸਾਚਾ ਨਾਮ ਮੇਰਾ ਪੰਜ ਸਬਦ ਕਰ ਸੁਭਾਗੇ ਸ਼ਬਦ ਵਾਜੇ ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਮ ਪਾਇਆ ਤੁਧ ਜਿਨ ਕੌਸੇ ਕਹਿ ਨਾਨਕ ਤੈ ਸੁਖ ਹੋਆ ਤਿਤ ਕਰ ਅਨਹਦ ਅਨੰਦ ਸੁਣ ਹੋ ਵੱਡ ਪਾਗਿਓ ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਦੁਖ ਰੋਗ ਸੰਤਾਪ ਉਤਰੇ ਸੁਣੀ ਸਚੀ ਸੰਤ ਸਾਜਨ ਪਏ ਸਰਸੇ ਪੂਰੇ ਗੁਰਤੇ ਸੁਣਤੇ ਪੁਨੀਤ ਕਹਿਤੇ ਪਵਿੱਤ ਸਤਿਗੁਰ ਰਹਿਆ ਪਰ ਪੂਰੇ ਬਿਨਵੰਤ ਨਾਨਕ ਗੁਰ ਸਲੋਕ ਪਵਣ ਗੁਰੂ ਬਾਣੀ ਪਿਤਾ ਮਾਤਾ ਤਰਤ ਮਹਾਤ ਦਿਵਸ ਰਾਤ ਗਿਆਈਆ ਗੁਰਿਆਈਆ ਵਾਚੇ ਧਰਮ ਹਦੂਰ ਕਰਮੀ ਆਪੋ ਆਪਣੀ ਇਨੀ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਜਿਨੀ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।